PG24 ਆ ਰਹੀ ਟੀਵੀ ਦੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਹੋਸਟ ਪਾਲ ਚੀਮਾ। ਤੁਹਾਡਾ ਸਾਡਾ ਸਾਥ ਹਮੇਸ਼ਾ ਵਾਂਗ 1 ਘੰਟੇ ਰਹਿਣ ਵਾਲਾ। ਸਾਡੇ ਨਾਲ ਅੱਜ ਜੁਆਇਨ ਕਰਨਗੇ ਸਾਡੇ ਗੈਸਟ ਜਿਨ੍ਹਾਂ ਦਾ ਨਾਮ ਹੈਗਾ ਜੀ ਸਰਬਜੀਤ ਕੌਰ ਲੁੱਧੜ, ਬਿਯੋਂਡ ਕੇਅਰ ਇੰਸ਼ੋਰੈਂਸ ਸੋਲਿਊਸ਼ਨ ਦੇ ਅਦਾਰੇ ਤੋਂ। ਆਪਣੇ ਨਾਲ ਕੁਛ ਗੱਲਾਂ ਕਰਨਗੇ, ਤੁਹਾਨੂੰ ਕੁਛ ਸੇਧ ਦੇਣੀ ਚਾਹਣਗੇ ਕਿ ਇੰਸ਼ੋਰੈਂਸ ਕੀ ਹੈ ਅਤੇ ਕਿੱਧਰ ਨੂੰ ਕੰਮ ਕਰਦੀ ਹੈ ਅਤੇ ਇਹਨੂੰ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ। ਉਹ ਫੈਸਲਾ ਅਸੀਂ ਤੁਹਾਡੇ 'ਤੇ ਛੱਡ ਦਿੰਦੇ ਹਾਂ। ਪ੍ਰੋਗਰਾਮ 'ਚ ਅੱਗੇ ਗੱਲ ਕਰਨ ਤੋਂ ਪਹਿਲਾਂ ਅਸੀਂ ਆਪਣੇ ਸਾਰੇ ਦਰਸ਼ਕਾਂ ਦਾ ਲੱਖ ਸ਼ੁਕਰਾਨਾ ਕਰਦੇ ਹਾਂ, ਜਿਹੜੇ ਸਾਡੇ ਪ੍ਰੋਗਰਾਮ ਨੂੰ ਇੱਕ ਬੜਾ ਭਰਵਾਂ ਹੁੰਗਾਰਾ ਦੇ ਰਹੇ ਨੇ ਅਤੇ ਸਾਨੂੰ ਬੜਾ ਫਖਰ ਹੈ ਤੁਹਾਡੇ ਉੱਤੇ। ਨਾਲ ਹੀ ਅੱਜ ਜਿਨ੍ਹਾਂ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਮਨਾਈਆਂ ਜਾ ਰਹੀਆਂ, ਜਨਮ ਦਿਨ ਦੀਆਂ, ਸਾਲਗਿਰਾ ਦੀਆਂ, ਬੱਚੇ ਦੇ ਆਉਣ ਦੀਆਂ, ਘਰ ਦੀ ਕਲੋਜ਼ਿੰਗ ਦੀਆਂ, ਆਪਣੀ ਆਮਦਨ ਨੂੰ ਇੱਕ ਢੁਕਵੀਂ ਇੰਸ਼ੋਰੈਂਸ ਪਾਲਿਸੀ ਲੈ ਕੇ ਸੁਰੱਖਿਅਤ ਕਰ ਲੈਣ ਦੀਆਂ, ਤੁਹਾਨੂੰ ਸਾਰਿਆਂ ਨੂੰ PG24 RETV ਦਾ ਸਾਰਾ ਅਦਾਰਾ, ਸਾਰੇ ਗੈਸਟ, ਸਾਰੇ ਸੱਜਣ ਜਿਹੜੇ ਹੈ ਤੁਹਾਨੂੰ ਲੱਖ ਮੁਬਾਰਕਬਾਦ ਦਿੰਦੇ ਨੇ। ਇਸ ਪ੍ਰੋਗਰਾਮ ਤੋਂ ਤੁਰੰਤ ਹੀ ਬਾਅਦ ਸਾਡੇ ਅੱਜ ਟੋਸਟ ਮਾਸਟਰਸ ਦੀ ਮੀਟਿੰਗ ਹੋਣ ਵਾਲੀ ਹੈ ਜੀ, ਕਲੱਬ ਮੀਟਿੰਗ। ਜੇ ਤੁਸੀਂ ਉਹਦੇ 'ਚ ਆਉਣਾ ਚਾਹੁੰਦੇ ਹੋ ਤਾਂ ਸਾਨੂੰ ਤੁਸੀਂ ਆਪਣੇ ਜਿਹੜੇ ਹੈ ਟੈਕਸਟ ਕਰ ਦਿਓ, ਜਾਂ ਤੁਸੀਂ ਮੈਨੂੰ ਆਪਣਾ ਸੈੱਲ ਫੋਨ ਦੇ ਉੱਤੇ ਰੀਚ ਆਊਟ ਕਰ ਲਿਓ 6473332273 ਦੇ ਉੱਤੇ। ਐਂਡ ਆਈ ਵੁੱਡ ਲਵ ਟੂ ਹੈਵ ਯੂ ਐਜ਼ ਆਵਰ ਗੈਸਟ। ਦ ਮੀਟਿੰਗ ਇਜ਼ ਗੋਇੰਗ ਟੂ ਬੀ ਵੈਰੀ ਇੰਟਰਸਟਿੰਗ। ਅਤੇ ਅੱਜ ਅਸੀਂ ਉਹਦੇ 'ਚ ਸਪੀਚਾਂ ਦੇਣੀਆਂ, ਇਵੈਲੂਏਸ਼ਨਸ ਕਰਨੀਆਂ, ਗੱਲਾਂ ਬਾਤਾਂ 3600 ਹੋਣਗੀਆਂ, ਜਿਹੜੀਆਂ ਕਿ ਇੱਕ ਇਨਸਾਨ ਨੂੰ ਇੱਕ ਵਧੀਆ ਪਬਲਿਕ ਸਪੀਕਰ, ਲਿਸਨਰ ਅਤੇ ਇੱਕ ਲੀਡਰ ਬਣਾਉਂਦੀਆਂ ਨੇ। ਸੋ ਜੇ ਤੁਸੀਂ ਟੋਸਟ ਮਾਸਟਰ ਬਾਰੇ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ toastmasters.org 'ਤੇ ਜਾ ਕੇ ਇਹਦੇ ਬਾਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਸਭ ਤੋਂ ਸੌਖਾ ਤਰੀਕਾ ਆਪਣੀ ਸੈਲਫ ਡਿਵੈਲਪਮੈਂਟ ਦਾ। The more you practice, the better you become. This is the theme of Toastmasters internationally, world over ਆਰਗੇਨਾਈਜੇਸ਼ਨ ਹੈ। ਤੁਸੀਂ ਕਦੇ ਇਹਦੇ 'ਚ ਮਿਸ ਨਹੀਂ ਕਰੋਗੇ ਮੈਂ ਗਲਤ ਫੈਸਲਾ ਲਿੱਤਾ। ਸਾਡੇ ਨਾਲ ਪਿਛਲੇ ਮਹੀਨੇ 3 ਨਵੇਂ ਮੈਂਬਰ ਜੁੜੇ ਆ। ਵੀ ਆਰ ਸੋ ਪ੍ਰਾਊਡ ਆਫ ਦੋਜ਼ ਮੈਂਬਰਸ ਐਂਡ ਵੀ ਆਰ ਗੋਇੰਗ ਟੂ ਲਰਨ ਅ ਲਾਟ ਫਰੋਮ ਦੈਮ। ਬਟ ਐਨੀਵੇਜ਼, ਆਪਾਂ ਵਾਪਸ ਆਈਏ, ਗੱਲਬਾਤ ਕਰੀਏ ਮਾਰਕੀਟ ਦੀ। ਸਾਡੇ ਨਾਲ ਥੋੜ੍ਹੀ ਦੇਰ ਦੇ ਵਿੱਚ ਸਰਬਜੀਤ ਕੌਰ ਲੁੱਧੜ ਜੁੜਨਗੇ ਜੀ ਆ ਕੇ। ਉਹਨਾਂ ਦਾ ਅਸੀਂ ਇੰਤਜ਼ਾਰ ਕਰਾਂਗੇ ਪ੍ਰੋਗਰਾਮ ਦੇ ਵਿੱਚ, ਅਤੇ ਉਹਨਾਂ ਨੂੰ ਤੁਹਾਡੇ ਰੂਬਰੂ ਕਰਾਂਗੇ ਜਦੋਂ ਸਾਡੇ ਪ੍ਰੋਗਰਾਮ 'ਚ ਹਾਜ਼ਰ ਹੋਏ। ਤਦ ਤੱਕ ਅਸੀਂ ਤੁਹਾਡੇ ਨਾਲ ਥੋੜ੍ਹੀ ਬਹੁਤੀ ਜਿਹੜੀ ਹੈ ਜਿਹੜੀਆਂ ਗੱਲਾਂ ਨੇ ਅਸੀਂ ਤੁਹਾਡੇ ਨਾਲ ਆਪਣੀ ਇੰਡਸਟਰੀ ਦੀਆਂ ਕਰਨੀਆਂ ਚਾਹਾਂਗੇ। ਅਤੇ ਉਹਦੇ 'ਚ ਜਿਵੇਂ ਅਸੀਂ ਹਮੇਸ਼ਾ ਹੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਰਿਪੋਰਟ ਦੇ ਵਿੱਚ ਕੀ ਕੁਝ ਚੱਲ ਰਿਹਾ, ਉਹ ਹਮੇਸ਼ਾ ਤੁਹਾਡੇ ਨਾਲ ਡਿਸਕਸ ਕਰਦੇ ਹਾਂ, ਉਹੀ ਤੁਹਾਡੇ ਨਾਲ ਡਿਸਕਸ ਕਰਨਾ ਚਾਹਾਂਗੇ। ਉਸ ਤੋਂ ਇਲਾਵਾ ਜਿਹੜੀ ਤੁਹਾਨੂੰ ਕੋਈ ਜਾਣਕਾਰੀ ਸਾਡੇ ਕੋਲੋਂ ਚਾਹੀਦੀ ਹੋਏ, ਯੂ ਫੀਲ ਫਰੀ ਟੂ ਰੀਚ ਆਊਟ ਟੂ ਅਸ। ਅਤੇ ਸਾਨੂੰ ਤੁਸੀਂ ਕਹਿਣਾ ਜੀ ਸਾਨੂੰ ਜਾਣਕਾਰੀ ਚਾਹੀਦੀ ਹੈ, ਅਤੇ ਅਸੀਂ ਜਾਣਕਾਰੀ ਤੁਹਾਡੇ ਲਈ ਜਿਹੜੀ ਆ ਮੁਹੱਈਆ ਕਰਾ ਦਿਆਂਗੇ। ਸਾਨੂੰ ਬੜੇ ਫਖਰ ਨਾਲ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਹਮੇਸ਼ਾ ਤੁਹਾਡੇ ਲਈ ਜਿੰਨੀ ਵੀ ਜਾਣਕਾਰੀ ਹੁੰਦੀ ਹੈ ਉਹ ਤੁਹਾਡੇ ਅੱਗੇ ਅਸੀਂ ਲੈ ਕੇ ਆਉਂਦੇ ਹਾਂ। ਵੀ ਆਰ ਪ੍ਰਾਊਡ ਆਫ ਦੈਟ ਇਨਫੋਰਮੇਸ਼ਨ। ਸੋ ਗੱਲਾਂ ਤਾਂ ਸਾਡੀਆਂ ਚੱਲਦੀਆਂ ਰਹਿਣਗੀਆਂ ਜੀ। ਅਸੀਂ ਤੁਹਾਡੇ ਨਾਲ ਜਿਹੜੀ ਸਭ ਤੋਂ ਪਹਿਲੀ ਗੱਲ ਕਰਾਂਗੇ ਉਹ ਕਰਾਂਗੇ ਜਿਹੜੀ ਹਾਊਸਿੰਗ ਮਾਰਕੀਟ ਦੀ ਜਿਹੜੀ ਇੱਕ ਨੈਸ਼ਨਲ ਰਿਪੋਰਟ ਸਾਡੇ ਕੋਲ ਆ ਗਈ ਹੈ। ਉਹ ਨੈਸ਼ਨਲ ਰਿਪੋਰਟ ਜਿਹੜੀ ਸਾਨੂੰ ਕੀ ਕਹਿੰਦੀ ਆ ਉਹਦੇ ਬਾਰੇ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਅਤੇ ਇਹ ਜਿਹੜੀ ਰਿਪੋਰਟ ਆ ਇਹ ਸਾਡੇ ਕੋਲ ਕੈਨੇਡੀਅਨ ਰੀਅਲ ਸਟੇਟ ਐਸੋਸੀਏਸ਼ਨ ਦੇ ਵੱਲੋਂ ਪ੍ਰੋਵਾਈਡ ਕੀਤੀ ਜਾਂਦੀ ਆ, ਅਤੇ ਅਸੀਂ ਤੁਹਾਡੇ ਨਾਲ ਉਹ ਸੱਚੀ ਸਾਂਝੀ ਕਰਨ ਲੱਗੇ ਹਾਂ। ਪਰ ਇਹਦੇ ਨਾਲ ਜਿਹੜੀ ਅਸੀਂ ਇੱਕ ਸਭ ਤੋਂ ਵੱਡੀ ਚੀਜ਼ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ, ਉਹ ਵੀ ਤੁਹਾਡੇ ਨਾਲ ਅਸੀਂ ਸਾਂਝੀ ਕਰਨੀ ਚਾਹਾਂਗੇ, ਜਿਹੜੀ ਕਿ ਆਹ 2 ਕੁ ਦਿਨਾਂ ਦੀ ਜਿਹੜੀ ਰਿਪੋਰਟ ਹੈਗੀ ਆ, ਸੌਰੀ ਪਿਛਲੇ ਅੱਜ ਦੇ ਸਾਰੇ ਦਿਨ ਦੀ ਜਿਹੜੀ ਰਿਪੋਰਟ ਹੈਗੀ ਆ ਉਹ ਕਿੱਦਾਂ ਗਈ, ਕਿੰਨੀਆਂ ਲਿਸਟਿੰਗਾਂ ਆਈਆਂ, ਕਿੰਨੀਆਂ ਗਈਆਂ, ਇੱਕ ਛੋਟਾ ਜਿਹਾ ਸਨੈਪਸ਼ਾਟ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਚੱਲੇ ਹਾਂ। ਅਤੇ ਜਿਹੜੀ ਰਿਪੋਰਟ ਅਸੀਂ ਤੁਹਾਡੇ ਸਕਰੀਨ 'ਤੇ ਲਗਾਉਣ ਲੱਗੇ ਹਾਂ ਉਸ ਤੋਂ ਪਹਿਲਾਂ ਕਿਸੇ ਗੱਲਬਾਤ ਕਰੀਏ। ਅਸੀਂ ਇੱਕ ਆਪਣਾ ਡਿਸਕਲੇਮਰ ਤੁਹਾਡੇ ਨਾਲ ਸਾਂਝਾ ਕਰਨਾ ਚਾਹਾਂਗੇ ਕਿ ਜਿਹੜੀ ਜਾਣਕਾਰੀ ਹੈਗੀ ਹੈ ਉਹ ਗਰੰਟਿਡ ਨਹੀਂ ਗੀ। ਹਾਲਾਂਕਿ ਅਸੀਂ ਇਹ ਬਹੁਤ ਯਕੀਨੀ ਹਾਂ ਉਸ ਚੀਜ਼ ਦੇ ਉੱਤੇ ਕਿ ਇਹ ਜਿਹੜੀ ਜਾਣਕਾਰੀ ਹੈ ਇਹ ਬੈਸਟ ਸੋਰਸਿਸ ਤੋਂ ਰਿਟਰੀਵ ਕੀਤੀ ਗਈ ਹੈ, ਪਰ ਫਿਰ ਵੀ ਥਰਡ ਪਾਰਟੀ ਰਿਸੋਰਸਿਸ ਹੈ ਜੀ। ਅਸੀਂ ਕਿਸੇ ਦੀ ਜਿਹੜੀ
ਕੰਮ ਕੀਤੇ ਦੀ ਗਰੰਟੀ ਨਹੀਂ ਲੈ ਸਕਦੇ। ਸੋ ਇਸ ਕਰਕੇ do your due diligence before you make a decision based on the information that is presented in this broadcast. ਟੋਰਾਂਟੋ ਰੀਜਨਲ ਰੀਅਲ ਏਸਟੇਟ ਬੋਰਡ ਦਾ ਡੇਟਾ ਤੁਹਾਡੇ ਸਾਹਮਣੇ ਹੈ ਜੀ। ਨਵੀਆਂ ਲਿਸਟਿੰਗਾਂ ਅੱਜ ਦੇ ਦਿਨ 6 ਵਜੇ ਤੱਕ ਜਿਹੜੀਆਂ ਮਾਰਕੀਟ 'ਚ ਆਈਆਂ ਉਹ ਹੈਗੀਆਂ ਜੀ 721। ਕੀਮਤਾਂ ਵਧੀਆਂ 32 ਦੀਆਂ, ਕੀਮਤਾਂ ਘਟੀਆਂ 89 ਦੀਆਂ। 153 ਜਿਹੜੇ ਆ ਉਹ ਕੰਡੀਸ਼ਨਲ ਸੈੱਲ ਹੋਏ ਆ, ਪਲੱਸ 18 ਹੋਰ ਲਗਾ ਲਈਏ। ਇਹਦਾ ਮਤਲਬ ਹੋ ਗਿਆ ਕਿ 171 ਮਕਾਨ ਜਿਹੜੇ ਆ ਕੰਡੀਸ਼ਨਾਂ ਦੇ ਨਾਲ ਵਿਕ ਚੁੱਕੇ ਆ ਅੱਜ ਦੀ ਦਿਹਾੜੇ। 267 ਮਕਾਨ ਜਿਹੜੇ ਆ ਉਹ ਪੱਕੇ ਤੌਰ 'ਤੇ ਸੈੱਲ ਹੋ ਗਏ, ਕੰਡੀਸ਼ਨਾਂ ਲਾ ਦਿੱਤੀਆਂ ਗਈਆਂ, ਸਿਰਫ ਕਲੋਜ਼ਿੰਗ ਦਾ ਇੰਤਜ਼ਾਰ ਕੀਤਾ ਜਾ ਰਿਹਾ। 23 ਮਕਾਨ ਜਿਹੜੇ ਹੈ ਉਹ ਦਿਖਾਏ ਨਹੀਂ ਜਾ ਸਕਦੇ, ਲਿਸਟਿੰਗਾਂ ਸਸਪੈਂਡ ਹੋ ਗਈਆਂ ਨੇ ਜੀ। 33 ਮਕਾਨ ਜਿਹੜੇ ਆ ਆਪਣੀ ਮਿਆਦ ਪੂਰੀ ਕਰਕੇ ਮਾਰਕੀਟ 'ਚੋਂ ਲਾਂਭੇ ਹੋ ਗਏ ਆ, ਨਹੀਂ ਵਿਕ ਸਕੇ। ਹੁੰਦਾ ਹੀ ਹੈ ਜੀ, ਹਮੇਸ਼ਾ ਕੁਛ ਨਾ ਕੁਛ ਰਹਿ ਜਾਂਦਾ ਜਿਹੜਾ ਕਿ ਮਕਾਨ ਦੀ ਜਿਹੜੀ ਸੇਲ ਆ ਉਹਨੂੰ ਰੋਕ ਦਿੰਦਾ। ਕੁਛ ਵੀ ਹੋ ਸਕਦਾ, 3600 ਕਾਰਨ ਹੈਗੇ ਆ, ਆਪਾਂ ਕਾਹਨੂੰ ਕਮੈਂਟ ਕਰਨਾ ਕਿਸੇ ਕਾਰਨ ਉੱਤੇ। ਇਹ ਜਿਹੜਾ ਡੇਟਾ ਹੈਗਾ ਇਨਫੋਰਮੇਸ਼ਨ ਟੈਕਨੀਕਲ ਸਿਸਟਮ ਦੇ ਜਿਹੜੇ 19 ਕੁ ਬੋਰਡ ਐਸੋਸੀਏਸ਼ਨ ਹੈਗੇ ਆ ਉਹਨਾਂ ਦੇ ਹਵਾਲੇ ਨਾਲ ਅਸੀਂ ਪੇਸ਼ ਕਰ ਰਹੇ ਹਾਂ ਤੁਹਾਡੇ ਨਾਲ। 503 ਨਵੇਂ ਮਕਾਨ ਲਿਸਟ ਹੋਏ ਆ, ਪਲੱਸ 37 ਜਿਹੜੇ ਆ ਮੁੜ ਕੇ ਆ ਗਏ ਵਾਪਸ। ਇਸ ਵਕਤ ਜਿਹੜੇ ਆ ਤੁਸੀਂ ਕਹਿ ਲਓ ਕਿ 540 ਮਕਾਨ ਅੱਜ ਦੀ ਤਰੀਕ ਨੂੰ ਸਿਸਟਮ 'ਤੇ ਲੋਡ ਹੋ ਗਏ ਆ। 182 ਕੰਡੀਸ਼ਨਲ ਸੈੱਲ ਹੋ ਗਏ ਆ ਜੀ। 183 ਜਿਹੜੇ ਆ ਉਹ ਇੰਤਜ਼ਾਰ ਕਰ ਰਹੇ ਆ ਕਲੋਜ਼ਿੰਗ ਦਾ। ਫਰਮ ਸੇਲਸ ਹੋ ਚੁੱਕੀਆਂ ਨੇ, ਕੰਡੀਸ਼ਨਾਂ ਵਗੈਰਾ ਸਾਰੀਆਂ ਲਾ ਦਿੱਤੀਆਂ ਗਈਆਂ ਨੇ ਅਤੇ ਹੁਣ ਇੰਤਜ਼ਾਰ ਜਿਹੜਾ ਉਹ ਟਰਾਂਸਫਰ ਦਾ ਹੋ ਰਿਹਾ, ਜਿਹੜੀ ਓਨਰਸ਼ਿਪ ਦੀ ਟਰਾਂਸਫਰ ਹੋਣੀ ਹੈ। 83 ਹਾਊਸਿਸ ਹੈਵ ਆਲਰੇਡੀ ਐਕਸਚੇਂਜਡ the ownership and the keys at the same time. So the houses are proud to have new homeowners as their owners. 99 houses have gone down in asking price. At the same time 11 houses have went up in pricing. Fantastic. 5 listings have been suspended. They are still on the MLS system, but they are not available for showings at this time. 41 listings expired. They did not sell for some reasons that we don't know unless we see each and every listing separately. Maybe overpriced, maybe bad condition, maybe tenant problem there. 1,000 issues that will stop a property from selling. 97 houses ਜਿਹੜੇ ਹੈਗੇ ਆ, those listings have been terminated by the sellers. So this is where the report ends. At the same time, I would like to share some of the mortgage products that we are currently dealing in, and these are not exhaustive list of products that we offer. There are other products too. But if you are planning to refinance your property, this is the probably right time to refinance, and we are going to help you in a very big way to find your sweet point when you go for mortgage hunting. I am able to find construction loans if you are building your property. We can also find you farm loans, like if you're buying a farm or a cottage or a big agricultural land. Mortgage products are available for that. We have new and highly motivated lenders that are ready to lend. So to know the criteria, you can always call me. The number is shown on the screen, but call me after this broadcast. And if you have too much debt on yourself, it is time to get rid of that. Debt consolidation makes one single payment for all of your loans and makes it easy for you to budget. Mortgages are always for less cost than many high rate of interest credit cards. Credit cards you may be paying more than
29% interest if you are not making full payments। ਜੇ ਤੁਹਾਡੇ ਕਾਰਡ ਬਿਹਾਈਂਡ ਚੱਲ ਰਹੇ ਹੈ, ਇਟ ਇਜ਼ ਬੈਟਰ ਕਿ ਤੁਸੀਂ ਆਪਣੇ ਮਕਾਨ ਉੱਤੇ ਸਾਡੇ ਕੋਲੋਂ ਇਕੁਇਟੀ ਫਾਈਨੈਂਸਿੰਗ ਕਰਵਾ ਕੇ ਡੈਟ ਕੰਸੋਲੀਡੇਸ਼ਨ ਕਰਵਾ ਲਓ। ਉਹਦੇ ਨਾਲ ਤੁਸੀਂ ਜਿਹੜੀ ਹੈ ਸਿੰਗਲ ਪੇਮੈਂਟ ਜਿਹੜੀ ਹੈ ਉਹ ਤੁਹਾਡੇ ਸਾਰੇ ਡੈਟਸ ਦੀ ਟੇਕ ਕੇਅਰ ਕਰੋਗੇ। ਮੈਨੂੰ ਤੁਸੀਂ ਕਾਲ ਕਰ ਲਿਓ 6473332273 ਦੇ ਉੱਤੇ। ਸਾਡੀ ਬ੍ਰੋਕਰੇਜ ਦਾ ਨਾਮ ਹੈਗਾ ਜੀ ਅਕਾਲ ਮੋਰਗੇਜ ਇੰਕ ਬ੍ਰੋਕਰੇਜ, ਲਾਇਸੈਂਸ ਨੰਬਰ 10845 ਤੇ ਹੈਗਾ। ਅਗਲੀ ਪ੍ਰੋਡਕਟ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂਗੇ, ਜਿਹਨਾਂ ਲੋਕਾਂ ਨੇ ਹੋਮ ਓਨਰ ਬਣਨਾ ਦਾ ਸੁਪਨਾ ਦੇਖਿਆ ਪਰ ਡਰ ਰਹੇ ਆ, ਐਂਡ ਆਈ ਟੋਟਲੀ ਗੈਟ ਇਟ ਕਿ ਹੋਮ ਓਨਰ ਬਣਨਾ ਕੋਈ ਸੌਖਾ ਨਹੀਂ, ਸਟ੍ਰੈਸ ਆ ਲੋਕਾਂ ਦੇ ਦਿਮਾਗ 'ਤੇ ਬਹੁਤ ਜ਼ਿਆਦਾ, ਟੈਨਸ਼ਨ ਆ, ਰੇਟਾਂ ਤੋਂ ਡਰਦੇ ਆ। ਪਰ ਐਟ ਦ ਸੇਮ ਟਾਈਮ ਇਹੀ ਟਾਈਮ ਹੈ ਜਦੋਂ ਕਿ ਰੇਟ ਜਿਹੜੇ ਆ ਬੜੇ ਨੋਟ ਰੇਟ ਦਾ ਪ੍ਰਾਈਸਿਸ ਆਰ ਵੈਰੀ ਰੀਜ਼ਨੇਬਲ। ਇਸ ਤੋਂ ਬਾਅਦ ਜਿਹੜੀਆਂ ਮਕਾਨਾਂ ਦੀਆਂ ਕੀਮਤਾਂ ਕਿੱਧਰ ਨੂੰ ਜਾਣਗੀਆਂ, ਨੋਬਡੀ ਕੈਨ ਸੇ। everyone is waiting for the Bank of Canada to lower its policy rates। ਕਦੋਂ ਹੁੰਦੇ ਆ we'll see। ਐਕਸਪੈਕਟੇਸ਼ਨ ਹੈਗੀ ਕਿ ਜੂਨ ਦੇ ਵਿੱਚ ਬੈਂਕ ਆਫ ਕੈਨੇਡਾ ਜਿਹੜਾ ਉਹ ਪਹਿਲਾ ਕੱਟ ਮਾਰੂਗਾ। ਕੀ ਇਹ ਕੱਟ ਪਹਿਲਾਂ ਹੋ ਸਕਦਾ, we don't know yet। ਪਰ ਜਿੰਨੇ ਵੀ ਇੰਡਸਟਰੀ ਐਕਸਪਰਟਸ ਹੈਗੇ ਆ, ਜਿਹੜੀ ਮਾਰਕੀਟ ਹੈਗੀ ਆ, ਮਾਰਕੀਟ ਐਕਸਪਰਟਸ ਜਿਹੜੇ ਹੈਗੇ ਉਹਨਾਂ ਨੂੰ ਇਹੀ ਲੱਗ ਰਿਹਾ ਕਿ ਜੂਨ ਦੇ ਵਿੱਚ ਜਾ ਕੇ ਪਹਿਲਾ ਕੱਟ ਪੈਣਾ ਇੰਟਰਸਟ ਰੇਟਸ ਨੂੰ। ਉਸ ਤੋਂ ਬਾਅਦ ਜਿੱਦਾਂ ਰੇਟ ਵਧਣ 'ਤੇ 12 ਤੋਂ 18 ਮਹੀਨੇ ਲੱਗ ਜਾਂਦੇ ਆ ਅਸਰ ਸ਼ੋ ਹੋਣ ਨੂੰ, ਇਸੇ ਤਰ੍ਹਾਂ ਘਟਾਏ ਹੋਏ ਇੰਟਰਸਟ ਦਾ ਜਿਹੜਾ ਅਸਰ ਹੈਗਾ ਉਹਨੂੰ ਵੀ 12 ਤੋਂ 18 ਮਹੀਨੇ ਲੱਗ ਜਾਣੇ ਆ। ਅੱਜ ਦੀ ਡੇਟ ਦੇ ਵਿੱਚ ਅਫੋਰਡੇਬਿਲਿਟੀ ਬੜਾ ਚੈਲੰਜ ਬਣੀ ਹੋਈ ਹੈ। ਸਾਡੇ ਕੋਲ ਪ੍ਰੋਡਕਟਸ ਹੈਗੀਆਂ ਨੇ, ਮੇਬੀ ਵੀ ਕੈਨ ਹੈਲਪ ਯੂ। ਸਭ ਤੋਂ ਵੱਡਾ ਕ੍ਰਾਈਟੇਰੀਆ ਫਾਈਨੈਂਸਿੰਗ ਲਈ ਆਉਂਦਾ ਡੈਟ ਸਰਵਿਸ ਰੇਸ਼ੋਜ਼। ਸੋ ਕਈ ਲੈਂਡਰਸ ਹੈਗੇ ਆ ਜਿਹੜੇ ਹਾਈ ਡੈਟ ਰੇਸ਼ੋ 'ਤੇ ਤੁਹਾਨੂੰ ਫੰਡ ਕਰਨ ਨੂੰ ਤਿਆਰ ਹੈ। ਜੇ ਤੁਸੀਂ 1-2 ਸਾਲ ਇਹ ਟੈਂਪਰੇਰੀ ਮੇਜਰਸ ਲੈ ਲੈਂਦੇ ਹੋ ਤਾਂ ਯਕੀਨ ਮੰਨਿਓ ਯੂ ਵੁੱਡ ਬੀ ਲਾਫਿੰਗ ਆਲ ਦਾ ਵੇ ਕਿ ਬਾਈ ਅਸੀਂ ਚੰਗਾ ਡਿਸੀਜ਼ਨ ਲਿਆ। ਜਾਂ ਤਾਂ ਹੁਣ ਤੁਸੀਂ ਇੰਟਰਸਟ ਥੋੜ੍ਹਾ ਜ਼ਿਆਦਾ ਪੇ ਕਰ ਲਓ, ਜਾਂ ਫਿਰ ਮੈਨੀ ਮੋਰ ਟਾਈਮਸ ਤੁਸੀਂ ਮਕਾਨਾਂ ਦੀ ਕੀਮਤ ਦੇ ਵਧੇ ਹੋਏ ਪ੍ਰਾਈਸ ਦੇ ਵਿੱਚ ਆਪਣਾ ਪੈਸਾ ਖਰਚ ਕਰ ਲਓ। ਚੋਇਸ ਇਜ਼ ਆਲ ਯੂਅਰਸ। ਉਸ ਤੋਂ ਬਾਅਦ ਅਸੀਂ ਜਿਹੜੀ ਤੁਹਾਡੇ ਨਾਲ ਗੱਲ ਕਰਨੀ ਚਾਹਾਂਗੇ ਉਹ ਆਲਰੇਡੀ ਤੁਹਾਡੇ ਸਕਰੀਨ 'ਤੇ ਅਸੀਂ ਦੇ ਦਿੱਤੀ ਆ। ਸੋ ਇਹ ਜਿਹੜੀਆਂ ਇਨਫੋਰਮੇਸ਼ਨਾਂ ਨੇ ਤੁਹਾਡੇ ਕੋਲ ਅਸੀਂ ਲੈ ਕੇ ਆਉਂਦੇ ਹਾਂ, ਬੜਾ ਜ਼ੋਰ ਲਾ ਕੇ ਬੜੀਆਂ ਪ੍ਰੋਡਕਟਸ ਜਿਹੜੀਆਂ ਅਸੀਂ ਸਾਂਝੀਆਂ ਕਰਦੇ ਹਾਂ, ਕਿਉਂਕਿ ਅਸੀਂ ਸੋਚਦੇ ਹਾਂ ਕਿ ਇਹ ਜਿਹੜੀ ਜਾਣਕਾਰੀ ਹੈ ਇਹ ਤੁਹਾਡੀ ਜਿਹੜੀ ਲਾਈਫ ਨੂੰ ਇੱਕ ਬਹੁਤ ਹੀ ਪ੍ਰਭਾਵਿਤ ਤਰੀਕੇ ਨਾਲ ਅਫੈਕਟ ਕਰ ਸਕਦੀ ਹੈ। ਇਸ ਤੋਂ ਇਲਾਵਾ ਜੇ ਤੁਹਾਨੂੰ ਮੰਨ ਲਓ ਅਰਜੈਂਟ ਕੈਸ਼ ਚਾਹੀਦੀ ਆ, ਹਰ ਇੱਕ ਪਰਿਵਾਰ ਦੇ ਵਿੱਚ ਕੁਛ ਨਾ ਕੁਛ ਜਿਹੜਾ ਸਟ੍ਰੈਸ ਰਹਿੰਦਾ। ਫੰਡਿੰਗ ਇਜ਼ ਇੰਪੋਰਟੈਂਟ। ਇਫ ਯੂ ਨੀਡ ਮਨੀ ਐਂਡ ਇਫ ਯੂ ਹੈਵ ਏ ਹਾਊਸ ਵੀ ਕੈਨ ਗੈਟ ਯੂ ਅ ਸੈਕਿੰਡ ਲੈਂਡਿੰਗ ਰਾਈਟ ਅਵੇ। ਸੋ ਸੈਕਿੰਡ ਲੈਂਡਰ ਜਿਹੜੇ ਹੈਗੇ ਆ ਉਹਨਾਂ 'ਚ ਫੰਡਾ ਕੀ ਆ ਕਿ 10,000 ਤੋਂ ਲੈ ਕੇ ਤੁਸੀਂ 2 ਮਿਲੀਅਨ ਤੱਕ ਆਪਣੀ ਪ੍ਰਾਈਵੇਟ ਮੋਰਗੇਜ ਲੈ ਸਕਦੇ ਹੋ ਔਨ ਸੈਕਿੰਡ ਪੋਜੀਸ਼ਨ। ਕੁਇਕ ਟਰਨ ਅਰਾਊਂਡ ਹੈ ਜੀ, ਫਾਸਟ ਅਪਰੂਵਲਸ ਨੇ, GDS TDS ਤੋਂ ਮੁਕਤ ਆ, ਕੋਈ ਇਨਕਮ ਨਹੀਂ ਅਸੀਂ ਦੇਖਣੀ ਤੁਹਾਡੀ, ਕੋਈ ਤੁਹਾਡਾ ਕ੍ਰੈਡਿਟ ਨਹੀਂ ਦੇਖਣਾ। ਇਟ ਇਜ਼ ਬੇਸਿਕਲੀ ਕਾਮਨ ਸੈਂਸ ਲੈਂਡਿੰਗ। ਤੁਹਾਡਾ ਕ੍ਰੈਡਿਟ ਮਾੜਾ ਹੈ, ਤੁਹਾਡੀ ਕੋਈ ਯੂਨੀਕ ਸਿਚੁਏਸ਼ਨ ਆ, ਕਈ ਵਾਰ ਹਾਲਾਤ ਖਰਾਬ ਹੋ ਜਾਂਦੇ, ਐਕਸੀਡੈਂਟ ਹੋ ਗਿਆ, ਡਿਸੇਬਿਲਿਟੀ ਹੋ ਗਈ, ਮਕਾਨ 'ਚ ਇਕੁਇਟੀ ਹੈਗੀ ਹੈ, ਸੋ ਵੀ ਕੈਨ ਹੈਲਪ ਯੂ ਵਿਦ ਸਮ ਕੈਸ਼। ਜੇ ਤੁਸੀਂ ਅੱਜ ਕੈਸ਼ ਨਹੀਂ ਲਿੱਤੀ ਆਪਣੇ ਮਕਾਨ 'ਚੋਂ ਫਿਰ ਕਦੋਂ ਲਓਗੇ? ਦਿਸ ਇਜ਼ ਦ ਟਾਈਮ ਵੈਨ ਯੂ ਰੀਅਲੀ ਨੀਡ ਦ ਮਨੀ ਟੂ ਲਿਵ ਯੂਰ ਲਾਈਫ। ਸੋ ਸਾਡੇ ਨਾਲ ਸਰਬਜੀਤ ਨੇ ਜੁੜਨਾ ਅੱਜ, ਅਸੀਂ ਵੇਟ ਕਰਦੇ ਹਾਂ ਉਹਨਾਂ ਦੀ ਕਦੋਂ ਜੁੜਨਗੇ। ਉਹਨਾਂ ਨੇ ਸਾਨੂੰ ਕਿਹਾ ਸੀ ਕਿ 6:45 ਦੇ ਆਸ-ਪਾਸ ਅਸੀਂ ਤੁਹਾਡੇ ਬ੍ਰੌਡਕਾਸਟ ਦੇ ਵਿੱਚ ਆਉਣਾ। ਸੋ ਸ਼ੀ ਇਜ਼ ਸਟਿਲ ਨਾਟ ਹੇਅਰ। ਚੌਹਾਨ ਸਾਹਿਬ ਨੂੰ ਅਸੀਂ ਅੱਜ ਬੇਨਤੀ ਕੀਤੀ ਹੈ ਕਿ ਅੱਜ ਕਿਉਂਕਿ ਸਰਬਜੀਤ ਨੇ ਬੜੇ ਦਿਨਾਂ ਬਾਅਦ ਆਉਣਾ, ਸੋ ਇਸ ਕਰਕੇ ਅਸੀਂ ਉਹਨਾਂ ਨੂੰ ਕਿਹਾ ਕਿ ਸਾਨੂੰ ਅੱਜ ਮਾफ़ ਕਰ ਦਿਓ। ਚੌਹਾਨ ਸਾਹਿਬ ਹੈ ਸਾਡੇ ਕੋਲ ਇਸ ਵਕਤ ਤਿਆਰ ਬੈਠੇ ਆ, ਕਦੇ ਵੀ ਜੁੜ ਸਕਦੇ ਆ। ਸੋ ਅਸੀਂ ਇੰਤਜ਼ਾਰ ਕਰ ਰਹੇ ਹਾਂ ਇਸ ਵਕਤ ਸਰਬਜੀਤ ਕੌਰ ਲੁੱਧੜ ਦਾ। ਅਸੀਂ ਉਹਨਾਂ ਨੂੰ ਮੈਸੇਜ ਜਿਹੜਾ ਭੇਜ ਦਿੱਤਾ ਅਤੇ ਜੇ ਉਹਨਾਂ ਨੂੰ ਦੇਖ ਲਿਆ ਤਾਂ ਉਹ ਸਾਡੇ ਨਾਲ ਜੁੜ ਜਾਣਗੇ। ਸੋ ਤੁਹਾਨੂੰ ਜਿਹੜੀ ਕੋਈ ਪ੍ਰੋਡਕਟ ਹੈਗੀ ਆ ਕਿਹੜੀ ਤੁਹਾਨੂੰ ਚੰਗੀ ਲੱਗਦੀ ਹੈ? ਕਿਉਂਕਿ ਜਿਹੜੀ ਮੌਰਗੇਜਿਸ ਨੇ ਉਹ ਥੋੜ੍ਹੀਆਂ ਜਿਹੀਆਂ, ਮੈਂ ਮੰਨਦਾ ਕਿ ਜਦੋਂ ਤੁਸੀਂ ਆਲਟਰਨੇਟਿਵ ਲੈਂਡਰ ਕੋਲ ਜਾਂਦੇ ਹੋ ਤੁਹਾਨੂੰ ਥੋੜ੍ਹਾ ਜਿਹਾ ਖਰਚਾ ਜ਼ਿਆਦਾ ਪੇ ਕਰਨਾ ਪੈਂਦਾ। ਕੀ ਇਹ ਤੁਹਾਡੇ ਲਈ ਇੱਕ ਬੜੀ ਵੱਡੀ ਡੀਲ ਆ?
ਜਿਹੜੇ ਇਨਵੈਸਟਰ ਹੈਗੇ ਆ, ਜਿੰਨਾ ਕੁ ਮੈਂ ਜਾਣਦਾ, ਜਾਂ ਜਿਹੜੇ ਰਿਸਕ ਟੇਕਰ ਹੈਗੇ ਆ, ਉਹਨਾਂ ਨੇ ਇਮੀਡੀਏਟਲੀ ਰਿਸਪੌਂਡ ਕਰਨਾ ਹੁੰਦਾ। ਉਹਨਾਂ ਨੂੰ ਇਹ ਹੁੰਦਾ ਕਿ ਯਾਰ ਇਹ ਜਿਹੜਾ ਪ੍ਰਾਈਜ਼ ਆ ਅੱਜ ਮਿਲ ਗਿਆ, ਕੱਲ੍ਹ ਨਹੀਂ ਮਿਲਣਾ। ਸੋ ਇਸ ਕਰਕੇ ਇਟ ਇਜ਼ ਬੈਟਰ ਦੈਟ ਵੀ ਜੰਪ ਇਨ ਟੂ ਦਿਸ। ਸੋ ਜਿਹੜੀਆਂ ਅਸੀਂ ਤੁਹਾਡੇ ਨਾਲ ਪ੍ਰੋਡਕਟ ਸਾਂਝੇ ਕੀਤੀਆਂ ਨੇ, ਜਿਵੇਂ ਅਸੀਂ ਕੰਸਟਰਕਸ਼ਨ ਲੋਨ ਦੀ ਗੱਲ ਕੀਤੀ, ਦੇ ਆਰ ਸਮ ਆਫ ਦਾ ਪ੍ਰੋਡਕਟਸ। ਅਸੀਂ ਨਿਊ ਕਮਰਸ ਮੌਰਗੇਜਸ ਵੀ ਹੈਂਡਲ ਕਰਦੇ ਹਾਂ। ਅਸੀਂ ਕਈ ਲੈਂਡਰਸ ਨਾਲ ਡੀਲ ਕਰਦੇ ਹਾਂ, ਮੋਰ ਦੈਨ 40। ਸੋ ਉਹਦੇ ਨਾਲ ਬੈਨੀਫਿਟ ਕੀ ਹੈ ਕਿ ਇੱਕ ਵਾਰੀ ਅਸੀਂ ਕ੍ਰੈਡਿਟ ਤੁਹਾਡਾ ਪੁੱਲ ਕਰਨਾ, ਅਤੇ ਅਸੀਂ ਸਾਰਿਆਂ ਦੇ ਨਾਲ ਅਸੀਂ ਕੋਰਸਪੋਂਡ ਕਰਨਾ ਕਿ ਆਹ ਕ੍ਰੈਡਿਟ ਆ ਅਤੇ ਤੁਸੀਂ ਦੱਸੋ ਕੀ ਕਰਨਾ। ਇਟ ਇਜ਼ ਨੋਟ ਗੋਇੰਗ ਟੂ ਸਪੋਇਲ ਯੂਰ ਕ੍ਰੈਡਿਟ। ਸੋ ਤੁਸੀਂ ਫਸਟ ਟਾਈਮ ਬਾਇਰ ਹੋ, ਤੁਹਾਨੂੰ ਬੜੀ ਨੌਲੇਜ ਚਾਹੀਦੀ ਆ। ਉਹ ਨੌਲੇਜ ਲੈਣ ਦਾ ਤਰੀਕਾ ਕੀ ਆ, ਤੁਸੀਂ ਮੈਨੂੰ ਕਾਲ ਕਰੋ। ਮੌਰਗੇਜ ਬ੍ਰੋਕਰ ਹੈ ਮੈਂ, ਅਕਾਲ ਮੌਰਗੇਜਸ ਦੇ ਨਾਲ, ਜਿਹਦਾ ਲਾਇਸੈਂਸ ਨੰਬਰ 10845 ਹੈ। ਸਾਡਾ ਸਲੋਗਨ ਹੈਗਾ when we say yes, we stand behind our promise. So and we stand on that. ਸੋ ਤੁਹਾਨੂੰ ਅਸੀਂ ਇੱਕ ਵਾਰੀ ਹਾਂ ਕਰ ਦਿੱਤੀ ਮੀਨਸ ਕਿ ਹਾਂ ਕਰ ਦਿੱਤੀ, ਫਿਰ ਇਹ ਜਿੱਦਾਂ ਮਰਜ਼ੀ ਕਰਾ ਕੇ ਦਿਓ, ਤੁਹਾਡੀ ਮੌਰਗੇਜ ਜਿਹੜੀ ਹੈ ਉਹ ਤੁਹਾਨੂੰ ਸਿਰੇ ਲਾ ਕੇ ਹੀ ਦੇਵਾਂਗੇ। ਸੋ ਕੰਸਟਰਕਸ਼ਨ ਲੋਨ ਡੈਟ ਕੰਸੋਲੀਡੇਸ਼ਨ ਦੇ ਵਿੱਚ ਮੈਂ ਦੇਖਿਆ ਲੋਕਾਂ ਦਾ ਬਹੁਤ ਮਾੜਾ ਹਾਲ ਹੈ। 29-30% ਆਪਣਾ ਕਰਜ਼ਾ ਦੇਈ ਜਾਂਦੇ ਆ, ਮਿਨੀਮਮ ਪੇਮੈਂਟ ਕਰੀ ਜਾਂਦੇ ਆ। ਜੇ ਤੁਸੀਂ ਕਦੇ ਕ੍ਰੈਡਿਟ ਕਾਰਡ ਦੇ ਉੱਤੇ ਸਟੇਟਮੈਂਟ ਦੇ ਉੱਤੇ ਪੜ੍ਹੋ, ਫਰੰਟ ਦੇ ਉੱਤੇ ਉੱਥੇ ਲਿਖਿਆ ਹੋਊਗਾ ਕਿ ਜੇ ਤੁਸੀਂ ਮਿਨੀਮਮ ਪੇਮੈਂਟ ਕਰਦੇ ਹੋ ਤਾਂ ਤੁਹਾਡਾ ਜਿਹੜਾ ਇਹ ਕ੍ਰੈਡਿਟ ਆ, ਇਹਨੂੰ ਪੇ ਕਰਨ ਨੂੰ 10 ਸਾਲ 15 ਸਾਲ 30 ਸਾਲ ਜਾਂ 5 ਸਾਲ ਲੱਗਣਗੇ। ਸੋ ਦੈਟ ਇੰਡੀਕੇਟਸ ਕਿ ਤੁਹਾਡਾ ਕਰਜ਼ਾ ਕਿੱਥੇ ਤੱਕ ਜਾ ਸਕਦਾ। ਸੋ ਕਿਰਪਾ ਕਰਕੇ ਲੈਟ ਮੀ ਹੈਂਡਲ ਦੈਟ। ਰੀਫਾਈਨੈਂਸਿੰਗ ਅੱਜ ਕੱਲ੍ਹ ਲੋਕਾਂ ਦੀ ਆ ਰਹੀ ਹੈ। ਹੁਣ ਜਦੋਂ ਤੁਸੀਂ ਰੀਫਾਈਨੈਂਸਿੰਗ ਕਰਾਈ ਸੀ ਕਿਸੇ ਚੰਗੇ ਟਾਈਮ ਦੇ ਉੱਤੇ, ਤੁਹਾਡੀ ਸਿਚੁਏਸ਼ਨ ਵਧੀਆ ਸੀਗੀ। ਅੱਜ ਇਕੋਨਮੀ ਦੇ ਡਾਊਨ ਟਰਨ ਦੇ ਨਾਲ ਲੋਕਾਂ ਦੀ ਫਾਈਨੈਂਸ਼ੀਅਲ ਸਿਚੁਏਸ਼ਨ ਦੇ ਕੁਆਲੀਫਾਈਂਗ ਕ੍ਰਾਈਟੇਰੀਆ ਹਾਰਡ ਹੋਏ ਆ। ਵੀ ਆਲ ਅੰਡਰਸਟੈਂਡ ਇਟ। ਸੋ ਕਈ ਲੈਂਡਰ ਜਿਹੜੇ ਆ ਉਹ ਥੋੜ੍ਹੇ ਰੇਸ਼ੋ ਜਿਹੜੀ ਆ ਹਾਈ ਕਰ ਦਿੰਦੇ ਆ। ਬੈਂਕ ਜਿਹੜੇ ਆ 39 ਤੇ 44 GDS TDS ਰੇਸ਼ੋ ਤੋਂ ਉੱਪਰ ਨਹੀਂ ਜਾਂਦੇ ਫੰਡਿੰਗ ਕਰਨ ਵਾਸਤੇ। ਪਰ ਜਦੋਂ ਕਿ ਜਿਹੜੇ ਆਪਣੇ ਆਲਟਰਨੇਟਿਵ ਲੈਂਡਰ ਹੈਗੇ ਆ, ਉਹ ਦੇ ਟੇਕ ਰਿਸਕ, ਕਿਉਂਕਿ ਦੇ ਟੇਕ ਹਾਇਰ ਰਿਸਕ ਐਂਡ ਦੈਟਸ ਵਾਈ ਦੇਅਰ ਰੇਟਸ ਮੇ ਬੀ ਸਲਾਈਟਲੀ ਹਾਇਰ। ਪਰ ਤੁਸੀਂ ਦੇਖੋ ਕਿ ਅੱਜ ਦੀ ਡੇਟ ਦੇ ਵਿੱਚ ਜਿਹੜਾ ਵੇਰੀਏਬਲ ਰੇਟ ਹੈਗਾ ਉਹ 6.25 ਹੈ। ਉਸ ਫੀ ਜਿਹੜਾ ਕਿ ਰੈਗੂਲੇਟਰ ਹੈ ਬੈਂਕਸ ਦਾ, ਉਹਨੇ ਆਲਰੇਡੀ ਵਾਰਨ ਕੀਤਾ ਬੈਂਕਾਂ ਨੂੰ ਕਿ ਬੰਦੇ ਦੇ ਪੁੱਤ ਬਣ ਜਾਓ ਐਂਡ ਬੀ ਵੈਰੀ ਕੇਅਰਫੁਲ ਵੈਨ ਯੂ ਆਰ ਲੈਂਡਿੰਗ ਏ ਪ੍ਰੋਡਕਟ। ਖਾਸ ਕਰਕੇ ਡਾਕੂਮੈਂਟ ਫੈਬਰੀਕੇਸ਼ਨ ਦੇ ਉੱਤੇ ਧਿਆਨ ਰੱਖਿਆ ਜਾਏ, ਕਿਉਂਕਿ ਜਦੋਂ ਇਹੋ ਜਿਹੇ ਹਾਲਾਤ ਹੁੰਦੇ ਆ, ਇਟ ਇਜ਼ ਹਾਈ ਰਿਸਕ ਮੌਰਗੇਜ ਐਨਵਾਇਰਨਮੈਂਟ। ਸੋ ਉਹ ਵੀ ਤਿਆਰ ਬੈਠੇ ਆ। ਇਸ ਕਰਕੇ ਕਈ ਚੀਜ਼ਾਂ ਜਿਹੜੀਆਂ ਨਾ ਹੀ ਸੋਚੀਏ ਨਾ ਹੀ ਕਰੀਏ ਉਹ ਜ਼ਿਆਦਾ ਚੰਗੀਆਂ ਰਹਿੰਦੀਆਂ। ਇਟ ਇਜ਼ ਮੱਚ ਬੈਟਰ ਟੂ ਪੇ ਅ ਲਿਟਲ ਹਾਇਰ। ਇਵੈਂਚੁਅਲੀ ਰੇਟ ਜਿਹੜੇ ਆ ਥੱਲੇ ਆਣੇ ਹੀ ਆਣੇ ਆ। 3 ਤੋਂ 4 ਸਾਲ ਦੀ ਜਿਹੜੀ ਫਿਕਸਡ ਮੌਰਗੇਜ ਹੈਗੀ ਆ, ਵੀ ਆਰ ਲੁਕਿੰਗ ਐਟ 5.09%। ਉਸ ਤੋਂ ਉੱਪਰ ਜਾਂਦੇ ਆ 5.29 ਜਾਂ 5.44। ਅੱਜ ਮੇਰੀ ਕਿਸੇ ਨਾਲ ਗੱਲ ਹੁੰਦੀ ਸੀ ਕਿਸੇ ਫਾਈਨੈਂਸ਼ੀਅਲ ਅਦਾਰੇ 'ਚ, 5.29 RBC ਫੰਡ ਕਰ ਰਿਹਾ। ਸੋ we can still provide you a better mortgage. So give us a call at our phone number 647-333-2273 and we would love to help you with your financial need. ਖਾਸ ਕਰਕੇ refinancing is very critical at this point in time. ਹਲੇ ਸਰਬਜੀਤ ਨੂੰ ਥੋੜ੍ਹਾ ਟਾਈਮ ਲੱਗਣਾ ਅਤੇ ਅਸੀਂ ਉਹਦੇ ਦੌਰਾਨ ਥੋੜ੍ਹਾ ਜਿਹਾ ਜਿਹੜਾ ਡੇਟਾ ਹੈਗਾ ਤੁਹਾਡੇ ਨਾਲ ਸਾਂਝਾ ਕਰਨਾ ਚਾਹਾਂਗੇ ਮੌਰਗੇਜ ਦਾ। ਅਸੀਂ ਪਿੱਛੇ ਜਿਹੇ ਇੱਕ ਵੀਡੀਓ ਲਾਈ ਸੀਗੀ ਸੋਸ਼ਲ ਮੀਡੀਆ ਉੱਤੇ, ਜਿਹਨੂੰ ਕਿ ਬੜਾ ਭਰਵਾਂ ਹੁੰਗਾਰਾ ਮਿਲਿਆ। ਸਾਨੂੰ ਖੁਸ਼ੀ ਹੈ ਕਿ ਸਾਡੇ ਉਸ ਜਿਹੜਾ ਹੁੰਗਾਰੇ ਦੀ ਜਿਹੜੀ ਸਾਡਾ ਕੰਮ ਕੀਤਾ ਉਹਦੀ ਤਾਰੀਫ ਕੀਤੀ ਗਈ ਹੈ, ਲੋਕਾਂ ਨੂੰ ਪਸੰਦ ਆਈ ਹੈ। ਅਤੇ ਉਹ ਸੀਗੀ ਕਿ ਤੁਸੀਂ ਜਦੋਂ ਮਕਾਨ ਲੈਣਾ ਤਾਂ ਕਿਹੜੀਆਂ ਗੱਲਾਂ ਦਾ ਤੁਸੀਂ ਧਿਆਨ ਰੱਖਣਾ। ਉਹ ਅਸੀਂ ਜਿਹੜੀਆਂ ਗੱਲਾਂ ਤੁਹਾਡੇ ਨਾਲ ਕਿਧਰੇ ਨਾ ਕਿਧਰੇ ਪ੍ਰੋਗਰਾਮ ਵਿੱਚ ਸਾਂਝੀਆਂ ਜ਼ਰੂਰ ਕਰਾਂਗੇ। ਅਤੇ ਉਹ ਜਿਹੜੀ ਵੀਡੀਓ ਹੈਗੀ ਫਿਲਹਾਲ ਸਾਡੇ ਕੋਲ ਇਸ ਵਕਤ ਰਾਈਟ ਵੇ ਤਾਂ ਸ਼ੇਅਰ ਨਹੀਂ ਕਰ ਸਕਦੇ, ਪਰ ਟਿਕਟੋਕ ਦੇ ਉੱਤੇ ਪਿੰਡ ਪੋਸਟ ਹੈਗੀ ਆ, ਤੁਸੀਂ ਉਹਨੂੰ ਜਾ ਕੇ ਦੇਖ ਸਕਦੇ ਹੋ ਅਤੇ ਆਪਣਾ ਵਿਚਾਰ ਉਹਦੇ 'ਤੇ ਦੇ ਸਕਦੇ ਹੋ। ਸੋ ਨੈਸ਼ਨਲ ਹੋਮ ਸੇਲਸ ਜਿਹੜੀਆਂ ਹੈਗੀਆਂ ਨੇ ਜੀ, ਉਹ ਫਰਵਰੀ ਦੇ ਵਿੱਚ 20% ਉੱਪਰ ਗਈਆਂ ਨੇ ਐਜ਼ ਕੰਪੇਅਰਡ ਵਿਦ ਲਾਸਟ ਈਅਰ। ਸੋ 20% ਕੰਪੇਅਰਡ ਵਿਦ ਲਾਸਟ ਈਅਰ। ਇਹਦਾ ਮਤਲਬ ਇਹ ਹੋ ਗਿਆ ਕਿ ਜੀ ਕੈਨੇਡੀਅਨ ਰੀਅਲ ਸਟੇਟ ਐਸੋਸੀਏਸ਼ਨ ਦਾ ਡੇਟਾ ਕਹਿੰਦਾ ਕਿ ਨੇਸ਼ਨ ਵਾਈਡ ਸੇਲਾਂ ਜਿਹੜੀਆਂ 19.7% ਜੰਪ ਕਰ ਗਈਆਂ ਨੇ। ਸੋ ਪਿਛਲੇ ਸਾਲ ਦੇ ਨਾਲੋਂ। ਇਹਦਾ ਮਤਲਬ ਹੈ ਕਿ ਇਹ ਹੈਗਾ ਜੀ ਲਾਸਟ ਰਿਲੇਟਿਵਲੀ ਅਨਇਵੈਂਟਫੁਲ ਮੰਥ ਆਫ ਦਾ ਈਅਰ।
ਜਿਹੜੀ ਐਸੋਸੀਏਸ਼ਨ ਹੈਗੀ ਆ ਉਹਨੇ ਰਿਪੋਰਟ ਜੋ ਦਿੱਤੀ ਆ ਮੰਡੇ ਨੂੰ, ਤਾਂ ਉਹਨਾਂ ਨੇ ਕਿਹਾ ਕਿ ਜਿਹੜਾ ਇਨਕਰੀਜ਼ ਹੈਗਾ ਉਹ ਰਿਫਲੈਕਟ ਕਰਦਾ ਵੀਕਨੈਸਿਸ ਲਾਸਟ ਈਅਰ ਮਾਰਕੀਟ ਜਿਹੜੀ ਹੈ ਬਹੁਤ ਹੀ ਥੱਲੇ ਹੋਈ ਸੀ, ਬਿਕਾਜ਼ ਜਿਹੜੇ ਰੇਟ ਹੈਗੇ ਆ ਉਹ ਅਸਰ ਪੂਰਾ ਦਿਖਾ ਰਹੇ ਸੀਗੇ। 2023 ਦੇ ਵਿੱਚ ਬੜਾ ਲੋਐਸਟ ਮੰਥ ਸੀਗਾ ਇਨ ਪਾਸਟ 2 ਡੈਕੇਡਸ। ਸੋ ਕਹਿੰਦੇ ਜਿਹੜਾ 20% ਇਨਕਰੀਜ਼ ਹੈਗਾ ਡਜ਼ ਨਾਟ ਮੀਨ ਕਿ ਮਾਰਕੀਟ ਹੈਜ਼ ਇੰਪਰੂਵਡ ਵੇ ਮਚ, ਇਟ ਜਸਟ ਮੀਨ ਦੈਟ ਜਿਹੜੀ 2023 ਦੀ ਜਿਹੜੀ ਮਾਰਕੀਟ ਹੈਗੀ ਆ ਉਹ ਬਹੁਤ ਮਾੜੀ ਸੀ। 3 ਬੰਦਿਆਂ ਦੇ ਵਿੱਚੋਂ ਇੱਕ ਬੰਦਾ ਜਿਹੜਾ ਉਹ 3 ਨੰਬਰ 'ਤੇ ਆਇਆ ਰੇਸ ਦੇ ਵਿੱਚ, 3 ਨੰਬਰ 'ਤੇ ਆਇਆ। ਘਰ ਜਾ ਕੇ ਉਹਨੇ ਬੜੀ ਖੁਸ਼ੀ ਨਾਲ ਆਖਿਆ ਜੀ ਮੈਂ 3 ਨੰਬਰ 'ਤੇ ਆਇਆ, ਤੇ ਇਹਦੀ ਮਾਂ ਨੇ ਥਾਪੀ ਦਿੱਤੀ ਕਿ ਮੇਰਾ ਪੁੱਤਰ ਬਹੁਤ ਹੀ ਤਕੜਾ ਦੌੜਾ ਗਿਆ। ਤੇ ਉਹਦੇ ਡੈਡੀ ਨੇ ਪੁੱਛ ਲਿਆ ਪੁੱਤਰ ਕਿੰਨੇ ਬੰਦੇ ਸੀਗੇ ਰੇਸ ਦੇ ਵਿੱਚ? ਕਹਿੰਦਾ ਬਾਪੂ 3। ਫਿਰ ਬਾਪੂ ਨੇ ਕੀ ਕਰਨਾ, ਜੁੱਤੀ ਲਾਉਣੀ ਸੀਗੀ, ਜੋ 3 ਦੇ ਵਿੱਚੋਂ ਆਪ ਹੀ ਥੱਲੇ ਆ ਗਏ। ਮੈਂ ਦੇਖ ਰਿਹਾ ਸਰਬਜੀਤ ਕੌਰ ਲੁੱਧਰ ਜੁੜ ਗਿਆ ਸਾਡੇ ਪ੍ਰੋਗਰਾਮ ਦੇ ਨਾਲ, ਥੋੜ੍ਹਾ ਜਿਹਾ ਉਹਨੂੰ ਅਸੀਂ ਰੁਕ ਕੇ ਪ੍ਰੋਗਰਾਮ ਵਿੱਚ ਜ਼ਰੂਰ ਲਵਾਂਗੇ। ਬੜੀ ਦੇਰ ਬਾਅਦ ਸਾਡੇ ਪ੍ਰੋਗਰਾਮ 'ਚ ਆਏ ਅੱਜ। ਸੋ ਇੱਕ ਬਰੇਵ ਲੇਡੀ ਹੈ ਜੀ, ਮੈਂ ਤਾਂ ਇਹੀ ਕਹੂੰਗਾ ਉਹਨਾਂ ਨੂੰ। ਸੋ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਇੰਸ਼ੋਰੈਂਸ ਦੇ ਮਾਹਰ ਨੇ, ਰੀਅਲ ਐਸਟੇਟ ਵੀ ਕਰਦੇ ਆ, ਸੋ ਮਹਾਰਤ ਇਹਨਾਂ ਨੂੰ ਹਰ ਫੀਲਡ 'ਚ ਆ। ਤੋ ਜਿਹੜੀ ਮੰਥ ਓਵਰ ਮੰਥ ਬੇਸਿਸ ਹੈ ਸੀਜ਼ਨਲੀ ਐਡਜਸਟਡ ਹੋਮ ਸੇਲ ਜਿਹੜੀਆਂ ਫਰਵਰੀ ਦੇ ਵਿੱਚ ਸੀਗੀਆਂ ਉਹ 3.1% ਕਹਿੰਦੇ ਆ ਡਿਪ ਹੋਈਆਂ। ਮੈਂ ਹੁਣ ਤੁਹਾਡੇ ਨਾਲ ਕੁਝ ਚਾਰਟ ਸਾਂਝੇ ਕਰਨ ਜਾ ਰਿਹਾ ਕੁਇਕਲੀ, ਇਸ ਤੋਂ ਪਹਿਲਾਂ ਕਿ ਮੈਨੂੰ ਉੱਧਰੋਂ ਕੋਈ ਮਤਲਬ ਖਤਰਨਾਕ ਸਿਗਨਲ ਮਿਲ ਜੇ ਤਾਂ ਅਸੀਂ ਤੁਹਾਡੇ ਨਾਲ ਇਹ ਜਿਹੜੀਆਂ ਗੱਲਾਂ ਸਾਂਝੀਆਂ ਕਰ ਲਈਏ। ਜਿਹੜੀ MLS ਬੈਂਚਮਾਰਕ ਪ੍ਰਾਈਸ ਦੀ ਸਕਰੀਨ ਤੁਸੀਂ ਦੇਖ ਰਹੇ ਹੋ, ਇਹ ਦੱਸ ਰਿਹਾ ਕਿ ਮਕਾਨਾਂ ਦੀਆਂ ਜਿਹੜੀਆਂ ਕੀਮਤਾਂ ਨੇ ਉਹ ਕਿੱਦਾਂ ਫਲਕਚੁਏਟ ਕੀਤੀਆਂ ਨੇ। ਹੋਮ ਪ੍ਰਾਈਸ ਇੰਡੈਕਸ ਬੜਾ ਐਕੂਰੇਟ ਮੇਜਰ ਹੈ ਜੀ ਮਕਾਨਾਂ ਦੀ ਕੀਮਤ ਨੂੰ ਅੰਕਣ ਦਾ, ਕੰਪੇਅਰ ਕਰਨ ਦਾ। ਸੋ ਕਿੱਦਾਂ ਕਿਹੜੀ ਚੀਜ਼ ਕਿੱਧਰ ਨੂੰ ਜਾ ਰਹੀ ਹੈ, ਦਿਸ ਇਜ਼ ਵਾਟ ਇਟ ਟੈਲਸ ਅਸ। ਸੋ ਇਹਦੇ ਹਿਸਾਬ ਨਾਲ ਜਿਹੜਾ ਤੁਸੀਂ ਦੇਖ ਰਹੇ ਹੋ, ਇਹਨਾਂ ਨੇ ਜਿਹੜੇ ਅਲੱਗ-ਅਲੱਗ ਰੰਗ ਦੀਆਂ ਲੀਕਾਂ ਉਹ ਵਾਹੀਆਂ ਨੇ, ਇਹ ਡਿਫਰੈਂਟ ਕਾਈਂਡ ਆਫ ਹਾਊਸਿਸ ਹੈਗੇ ਆ। ਅਪਾਰਟਮੈਂਟ, ਟਾਊਨ ਹਾਊਸਿਸ, 2 ਸਟੋਰੀ ਸਿੰਗਲ ਫੈਮਿਲੀ, 1 ਸਟੋਰੀ ਸਿੰਗਲ ਫੈਮਿਲੀ, ਕੰਪੋਜ਼ਿਟ, ਕਾਲਾ ਜਾਂ। ਸੋ ਜੇ ਕੰਪੋਜ਼ਿਟ ਦੀ ਗੱਲ ਕਰੀਏ ਤੁਸੀਂ ਦੇਖ ਰਹੇ ਹੋ ਕਿ ਸਾਰਿਆਂ ਦੇ ਪ੍ਰਾਈਸ ਜਿਹੜਾ ਦੇ ਆਰ ਟ੍ਰੈਂਡਿੰਗ ਡਾਊਨਵਰਡਸ। ਸੋ HPI ਬੈਂਚਮਾਰਕ ਇੰਡੈਕਸ ਜਿਹੜਾ ਐਗਰੀਗੇਟ ਪ੍ਰਾਈਸ ਇਹ ਥੱਲੇ ਨੂੰ ਮਾਰਕ ਜਿਹੜਾ ਜਾਂਦਾ ਦਿਖ ਰਿਹਾ। ਸੋ ਕਿਉਂ ਜਾ ਰਿਹਾ? ਵੈਲ ਯੂ ਨੋ ਹਾਊ ਦਾ ਥਿੰਗਸ ਆਰ ਮੂਵਿੰਗ ਅਰਾਊਂਡ। ਜੇ ਅਸੀਂ ਇਸ ਤੋਂ ਅਗਲੀ ਸਲਾਈਡ ਦੇਖਦੇ ਹਾਂ ਜਿਹੜੀ ਕਿ ਕੈਨੇਡਾ ਵਾਈਡ ਰੈਜ਼ੀਡੈਂਸ਼ੀਅਲ ਸੇਲਸ ਐਕਟੀਵਿਟੀ ਬਿਆਨ ਕਰਦੀ ਹੈ, ਉਹਦੇ ਹਿਸਾਬ ਨਾਲ ਤੁਸੀਂ ਦੇਖ ਰਹੇ ਹੋ ਕਿ ਜਨਵਰੀ ਦੇ ਮੁਕਾਬਲੇ ਫਰਵਰੀ ਦੇ ਵਿੱਚ ਜਿਹੜੀਆਂ ਸੇਲਸ ਐਕਟੀਵਿਟੀਜ਼ ਨੇ ਉਹ ਘਟੀਆਂ ਨੇ ਜਨਵਰੀ ਨਾਲੋਂ। ਜਨਵਰੀ ਦੇ ਵਿੱਚ ਦਸੰਬਰ ਨਾਲੋਂ ਉੱਪਰ ਗਈਆਂ ਸੀਗੀਆਂ, ਦਸੰਬਰ ਦੇ ਵਿੱਚ ਨਵੰਬਰ ਨਾਲੋਂ ਥੱਲੇ ਸੀਗੀਆਂ, ਨਵੰਬਰ ਦੇ ਵਿੱਚ ਅਕਤੂਬਰ ਨਾਲੋਂ। ਸੋ ਦਿਸ ਕਾਈਂਡ ਆਫ ਚਾਰਟ ਟੈਲਸ ਯੂ ਵੇਅਰ ਥਿੰਗਸ ਆਰ ਹੈਡਡ ਡਾਊਨ ਟੂ। ਸੋ ਮਾਰਕੀਟ ਜਿਹੜੀ ਆ ਹਾਲੇ ਵੀ ਟਾਈਟ ਚੱਲ ਰਹੀ ਹੈ, ਲੋਕਾਂ ਨੂੰ ਅਫੋਰਡੇਬਿਲਿਟੀ ਦੀ ਦਿੱਕਤ ਹੈਗੀ ਆ। ਇਹ ਹੈਗੇ ਅਗਲੀ ਸਲਾਈਡ ਐਵਰੇਜ ਪ੍ਰਾਈਸਿਸ ਦੀ ਈਅਰ ਓਵਰ ਈਅਰ ਪਰਸੈਂਟੇਜ ਕਿੱਦਾਂ ਮੂਵ ਕੀਤੀ ਆ। ਤੁਸੀਂ ਦੇਖੋਗੇ ਕਿ ਡਿਫਰੈਂਟ ਪ੍ਰੋਵਿੰਸਿਸ ਜਿਹੜੇ ਆ ਦਿੱਤੇ ਹੋਏ ਆ, ਹਰ ਇੱਕ ਪ੍ਰੋਵਿੰਸ ਦੇ ਵਿੱਚ ਮਾਰਕੀਟ ਕਿੱਧਰ ਨੂੰ ਗਈ ਆ, ਪਰ ਕੰਪੇਅਰ ਆਲ ਅਦਰ ਪ੍ਰੋਵਿੰਸਿਸ ਵਿਦ ਓਨਟੈਰੀਓ। ਅਤੇ ਤੁਸੀਂ ਦੇਖੋਗੇ ਕਿ ਓਨਟੈਰੀਓ ਦੇ ਵਿੱਚ ਜਿਹੜੇ ਐਵਰੇਜ ਪ੍ਰਾਈਸ ਹੈਗੇ ਆ ਉਹ ਬੇਅਰਲੀ 1 ਪੁਆਇੰਟ ਤੋਂ ਥੋੜ੍ਹਾ ਜਿਹਾ ਉੱਪਰ ਗਏ, 1% ਤੋਂ ਉੱਪਰ ਥੋੜ੍ਹਾ ਜਿਹਾ ਗਏ ਆ, 2 ਤੱਕ ਨਹੀਂ ਪਹੁੰਚੇ। 1.2 ਲਾ ਲਈਏ ਅੰਦਾਜ਼ਨ, ਸ਼ਾਇਦ ਇੰਨਾ ਕੁ ਵਧਿਆ ਸੀਗਾ। ਜਦ ਕਿ ਨਿਊ ਬਰੰਸਵਿਕ ਦੇ ਵਿੱਚ ਦੇਖ ਲਓ ਤੁਸੀਂ ਕਿ ਇਹ ਤਕਰੀਬਨ 13% ਟੱਚ ਕੀਤੀ ਹੈ। ਅਲਬਰਟਾ ਦੇ ਵਿੱਚ 12% ਨੂੰ ਟੱਚ ਕੀਤੇ ਪ੍ਰਾਈਸ, ਅਤੇ ਉਸ ਤੋਂ ਇਲਾਵਾ ਨਿਊ ਫਾਊਂਡਲੈਂਡ ਐਂਡ ਲੇਬਰਾਡੋਰ ਦੇ ਵਿੱਚ ਇਹ 10% ਦੇ ਨੇੜੇ ਜਾ ਪਹੁੰਚਿਆ। ਕਿਬੈਕ ਸਿਟੀ ਦੇ ਵਿੱਚ ਵੀ ਇਹ ਤਕਰੀਬਨ 8.25% ਦੇ ਨੇੜੇ ਤੇੜੇ ਜਿਹਦਾ ਤੁੱਕਾ ਜਿਹਾ ਮਾਰੀਏ ਪਹੁੰਚ ਗਿਆ। ਦਿਸ ਚਾਰਟ ਇੰਡੀਕੇਟਸ ਹਾਊ ਡਿਫਰੈਂਟ ਪ੍ਰੋਵਿੰਸਿਸ ਆਰ ਰਿਐਕਟਿੰਗ। ਸਾਡੇ ਪ੍ਰੋਬਲਮ ਕੀ ਹੈ ਓਨਟੈਰੀਓ ਦੇ ਵਿੱਚ ਕਿ ਮਕਾਨਾਂ ਦੀ ਕੀਮਤਾਂ ਪਹਿਲਾਂ ਹੀ ਜਿਹੜੀਆਂ ਉਹ ਸਕਾਈ ਰਾਕਟ ਸੀਗੀਆਂ ਹੋਈਆਂ। ਅਗਲੀ ਜਿਹੜੀ ਸੇਲ ਤੁਸੀਂ ਦੇਖ ਰਹੇ ਹੋ ਸਲਾਈਡ, ਇਹ ਨਵੀਆਂ ਲਿਸਟਿੰਗਾਂ ਦੀਆਂ। ਕਿੰਨੀਆਂ ਨਵੀਆਂ ਲਿਸਟਿੰਗਾਂ ਮਾਰਕੀਟ ਦੇ ਵਿੱਚ ਆਈਆਂ ਤੁਸੀਂ ਦੇਖੋਗੇ ਕਿ ਇਹ ਲਿਸਟਿੰਗਾਂ ਦੀ ਤਾਦਾਦ ਜਿਹੜੀ ਹੈ ਇਹ ਵੱਧ ਰਹੀ ਹੈ। ਫਰਵਰੀ ਦੇ ਵਿੱਚ ਜਨਵਰੀ ਨਾਲੋਂ ਉੱਪਰ ਸੀਗੀ, ਅਤੇ ਜਿਹੜਾ ਜਨਵਰੀ ਫੈਬਰਰੀ 2 ਮੰਥ ਦਾ ਡੇਟਾ ਹੈਗਾ ਸਾਡੇ ਕੋਲ, ਮਾਰਚ ਦਾ ਡੇਟਾ ਹਾਲੇ ਨਹੀਂ ਆਊਗਾ। ਸੋ ਜਿਹੜੇ ਹੋਮ ਓਨਰਸ ਹੈਗੇ ਆ ਦੇ ਆਰ ਬ੍ਰਿੰਗਿੰਗ ਦੇਅਰ ਹਾਊਸਿਸ ਫॉर ਸੇਲ। ਸਾਰਿਆਂ ਨੂੰ ਲੱਗਦਾ ਕਿ ਸਮਰ ਮੰਥ ਦੇ ਸਪਰਿੰਗ ਦੇ ਵਿੱਚ ਉਹਨਾਂ ਨੂੰ ਜ਼ਿਆਦਾ ਪੈਸੇ ਮਿਲ ਜਾਣੇ। ਰੈਜ਼ੀਡੈਂਸ਼ੀਅਲ ਪ੍ਰਾਈਸਿਸ ਕੈਨੇਡਾ ਦੇ ਵਿੱਚ ਕਿੱਦਾਂ ਮੂਵ ਕਰਦੇ ਆ ਉਹ ਜਿਹੜੀ ਸਲਾਈਡ ਹੈ ਤੁਹਾਡੇ ਅੱਗੇ ਆ ਗਈ ਹੈ।
ਐਗਰੀਗੇਟ ਕੰਪੋਜ਼ਿਟ ਬੈਂਚਮਾਰਕ ਆਪਾਂ ਪਹਿਲਾਂ ਵੀ ਡਿਸਕਸ ਕੀਤਾ, ਨੀਲੇ ਰੰਗ ਦੀ ਲਾਈਨ ਜਿਹੜੀ ਆ ਉਹ ਸ਼ੋ ਕਰਦੀ ਹੈ, ਤੇ ਜਿਹੜੀ ਐਵਰੇਜ ਹੈਗੀ ਆ ਉਹ ਹਲਕਾ ਜਿਹਾ ਇਨਕਰੀਜ਼ ਸ਼ੋ ਕਰਦੀ ਹੈ ਕੈਨੇਡਾ ਵਾਈਡ, ਪਰ ਜਿਹੜੀ HPI ਜਿਹੜੀ ਹੈਗੀ ਆ ਉਹ ਡਾਊਨ ਨੂੰ ਸ਼ੋ ਕਰਦੀ ਹੈ। ਸੋ ਮਾਰਕੀਟ ਦੇ ਵਿੱਚ ਐਵਰੇਜ ਮਕਾਨਾਂ ਦੀ ਕੀਮਤ ਥੋੜ੍ਹੀ ਜਿਹੀ ਵਧਣੀ ਸ਼ੁਰੂ ਹੋਈ, ਜਦ ਕਿ ਕੰਪੋਜ਼ਿਟ ਬੈਂਚਮਾਰਕ ਇੰਡੈਕਸ ਜਿਹੜਾ ਉਹ ਘਟਣਾ ਸ਼ੁਰੂ ਹੋਇਆ। ਇਹ ਰਿਪੋਰਟ ਜਿਹੜੇ ਕੈਨੇਡੀਅਨ ਰੀਅਲ ਏਸਟੇਟ ਐਸੋਸੀਏਸ਼ਨ ਵੱਲੋਂ ਸਾਨੂੰ ਪ੍ਰੋਵਾਈਡ ਕੀਤੀ ਗਈ ਹੈ। ਅਤੇ ਉਸ ਤੋਂ ਅੱਗੇ ਜਿਹੜੀ ਇਹ ਰਿਪੋਰਟ ਤੁਹਾਡੇ ਸਾਹਮਣੇ ਆ ਰਹੀ ਹੈ ਹੁਣ, ਇਹ ਹੈਗੀ ਆ ਜੀ ਸੇਲਸ ਟੂ ਨਿਊ ਲਿਸਟਿੰਗ ਰੇਸ਼ੋ ਵਰਸਿਸ ਮੰਥਸ ਆਫ ਇਨਵੈਂਟੋਰੀ। ਜਨਵਰੀ 2024 ਤੱਕ ਦਾ ਡੇਟਾ ਦਿੱਤਾ ਗਿਆ ਜੀ। ਤੁਸੀਂ ਦੇਖ ਰਹੇ ਹੋ ਕਿ ਤਕਰੀਬਨ ਕੈਨੇਡਾ ਦੇ ਵਿੱਚ 4 ਮੰਥ ਦੇ ਨੇੜੇ ਤੇੜੇ ਇਨਵੈਂਟੋਰੀ ਪਈ ਹੈ, ਜਦ ਕਿ ਸੇਲਸ ਟੂ ਨਿਊ ਲਿਸਟਿੰਗ ਰੇਸ਼ੋ ਡਿਕਲਾਈਨ ਵਾਲੇ ਆ, ਥੱਲੇ ਨੂੰ ਜਾ ਰਹੇ ਆ। ਤੇ ਜੇ ਨਿਊ ਸੇਲਸ ਟੂ ਐਕਟਿਵ ਲਿਸਟਿੰਗ ਲੈ ਲਈਏ, ਇਹਦੇ 'ਚ ਹੋਰ ਟ੍ਰੈਜਡੀ ਆ ਜਾਣੇ। ਸੋ ਇਹਨਾਂ ਡੇਟਿਆਂ ਬਾਰੇ ਤੁਸੀਂ ਜੇ ਕੋਈ ਜਾਣਕਾਰੀ ਹੋਰ ਲੈਣੀ ਚਾਹੁੰਦੇ ਹੋ ਤਾਂ ਮੈਨੂੰ ਤੁਸੀਂ ਸੰਪਰਕ ਕਰ ਸਕਦੇ ਹੋ 6473332273 ਦੇ ਉੱਤੇ। ਮੌਰਗੇਜ ਫਾਈਨੈਂਸਿੰਗ ਲਈ ਫੀਲ ਫਰੀ ਟੂ ਗਿਵ ਮੀ। ਅਸੀਂ ਤੁਹਾਡੇ ਨਾਲ ਕੁਝ ਪ੍ਰੋਡਕਟ ਸਾਂਝੇ ਕੀਤੀਆਂ। ਵੀ ਹੈਵ ਵੇ ਮੋਰ ਦੈਨ ਦੈਟ। ਸੈਲਫ ਐਮਪਲਾਇਡ ਮੌਰਗੇਜਿਸ ਨੇ ਸਾਡੇ ਕੋਲ, ਨਿਊ ਕਮਰ ਤੁਹਾਡੇ ਨਾਲ ਡਿਸਕਸ ਕੀਤੀ ਹੈ। ਫਾਰਮ ਲੈਣਾ ਹੈ ਤਾਂ ਫਾਰਮ ਲੈਂਡਿੰਗ ਸਾਡੇ ਕੋਲ ਅਵੇਲੇਬਲ ਹੈ। ਜੇ ਅਸੀਂ ਇਕੱਲੀ ਲੈਂਡ ਖਰੀਦਣੀ ਆ ਉਹਦੇ ਲਈ ਹੈਗੀ ਆ, ਕੰਸਟਰਕਸ਼ਨ ਕਰਨੀ ਹੈ ਉਹਦੇ ਲਈ ਹੈਗੀ। ਸੋ ਵੀ ਹੈਵ ਪ੍ਰੋਡਕਟਸ ਕੇਟਰਿੰਗ ਟੂ ਵਾਈਡ ਵੈਰਾਈਟੀ ਆਫ ਯੂਜ਼ਿਸ। ਜੇ ਤੁਸੀਂ ਫਲਿੱਪ ਕਰਨੀ ਆ, ਓਪਨ ਮੌਰਗੇਜ ਸਾਡੇ ਕੋਲ ਅਵੇਲੇਬਲ ਹੈ। ਤੁਹਾਨੂੰ ਟੈਂਪਰੇਰੀ 2 3 6 ਮਹੀਨੇ ਜਿੰਨਾ ਟਾਈਮ ਤੁਹਾਨੂੰ ਫਲਿੱਪ ਕਰਨ 'ਤੇ ਲੱਗਣਾ, ਸਾਡੇ ਕੋਲ ਤੁਸੀਂ ਫੰਡਿੰਗ ਲੈ ਸਕਦੇ ਹੋ। ਐਨੀਵੇ ਜੀ, ਟਾਈਮ ਹੈ ਸਰਬਜੀਤ ਕੌਰ ਲੁੱਧੜ ਨੂੰ ਸਟੇਜ 'ਤੇ ਲੈ ਕੇ ਆਉਂਦਾ। ਅਸੀਂ ਪਤਾ ਕਰ ਲਈਏ ਕਿ ਸਰਬਜੀਤ ਜੀ ਤਿਆਰ ਨੇ ਕਿ ਨਹੀਂ ਤਿਆਰ ਪ੍ਰੋਗਰਾਮ 'ਚ ਆਉਣ ਲਈ। ਓਕੇ ਜੀ, ਸਰਬਜੀਤ ਤਿਆਰ ਨੇ ਜੀ, ਬਿਲਕੁਲ ਉਹਨੇ ਇਸ਼ਾਰਾ ਕਰ ਦਿੱਤਾ ਜੀ ਮੈਂ ਤਿਆਰ ਹਾਂ ਪ੍ਰੋਗਰਾਮ 'ਚ ਆਉਣ ਲਈ। ਸਰਬਜੀਤ ਜੀ, ਵੈਲਕਮ ਟੂ ਦਾ ਸ਼ੋ ਜੀ। Thank you, Paul ji. Thank you so much. So, ਬੜੀ good to ਦੇਰ ਹੋ ਗਈ be ਤੁਹਾਨੂੰ there. ਪ੍ਰੋਗਰਾਮ 'ਚ ਆਇਆ ਨੂੰ। ਮੈਂ ਕਿਹਾ ਤੁਹਾਨੂੰ ਯਾਦ ਕਰਾ ਦਾਂ ਕਿ PC24 ਹਾਲੇ ਵੀ ਚੱਲ ਰਿਹਾ। ਹਾਂਜੀ ਪਾਲ ਜੀ, ਪੀਸ 24 ਚੱਲਦਾ ਰਵੇ, ਤੁਸੀਂ ਕਿੱਧਰ ਚਲੇ ਦਿਨ ਗਏ? ਦੁਨੀ ਰਾਤ ਚੌਗਨੀ ਤਰੱਕੀ ਕਰੇ। ਉਸ ਲੈਪਟਾਪ ਹਿਲ ਗਿਆ ਸੀ ਸਾਰਾ। ਅੱਛਾ, ਆਈ ਹੋਪ ਆਈ ਐਮ देयर ਨਾउ। ਹਾਂਜੀ ਹਾਂਜੀ, ਤੁਸੀਂ ਦੇਖ ਰਹੇ ਹੋ ਮੈਨੂੰ, ਆਈ ਕੈਨ ਸੀ ਯੂ ਦੇਅਰ। ਤੇ ਠੀਕ ਹੈ ਜੀ, ਸਹੀ ਥੋੜਾ ਦਿਨ ਫਰੇਮ ਦੁਨੀ ਤੋਂ ਸਾਡੀ ਬਾਹਰ ਰਾਤ ਹੈ। ਚੌਗਨੀ ਕਰੇ। ਹਾਂਜੀ, ਹੁਣ ਠੀਕ ਹੈ। ਬਿਲਕੁਲ ਠੀਕ ਹੈ ਜੀ, ਤੁਸੀਂ ਬਿਲਕੁਲ ਠੀਕ ਹੋ। ਮੈਂ ਥੋੜਾ ਫਰੇਮ ਤੋਂ ਬਾਹਰ ਖੰਭ ਕਰਾ ਰਿਹਾ ਅੱਜ ਆਪਣੇ। ਕੋਈ ਗੱਲ ਨਹੀਂ, ਮੈਂ ਆਪਣੇ ਉਹਨੂੰ ਕਰ ਲੂੰਗਾ ਨਹੀਂ। ਪੰਛੀ ਬਣੂ ਉੜਤਾ ਫਿਰੂ, पंछी बनो उड़ता फिरूं मस्त पवन में, आज मैं ਨੀਲ आज़ाद ਗगन हूँ में। दुनिया के। क्या है गगन में, कुछ इदा करके गाना ਹਾਂਜੀ ਸੀਗਾ। ਲਓ ਜੀ, ਇਹ ਥੱਲੇ ਆ ਜਾਂਦੇ, ਮਸਲਾ ਹੀ ਕੋਈ ਨਹੀਂ। ਸੋ ਹਾਂਜੀ ਹਾਂਜੀ। ਕੀ ਨਵੀਂ ਤਾਜੀ ਹੈ? ਤੁਸੀਂ ਬਹੁਤ ਦੇਰ ਗਾਇਬ ਰਹੇ ਹੋ, ਬਿਜ਼ੀ ਰਹੇ ਹੋ ਕਈ ਕੰਮਾਂ 'ਚ, ਮੈਨੂੰ ਪਤਾ। ਆਪਣੇ ਨਾਲ ਤੁਹਾਡੀ ਫੋਨ ਦੇ ਉੱਤੇ ਗੱਲਬਾਤ ਹੁੰਦੀ ਰਹੀ ਹੈ ਅਤੇ ਜੀ ਜੀ ਜੀ। ਤੁਹਾਡੀ ਬਹਾਦਰੀ ਦੇ ਕਿੱਸੇ ਅਸੀਂ ਗਾਉਂਦੇ ਰਹਿੰਦੇ ਹਾਂ ਕਿ ਸਰਬਜੀਤ ਜੀ ਬੜੇ ਤਕੜੇ ਆ ਜੀ, ਬਹਾਦਰ ਆ, ਪਹਿਲਵਾਨ ਆ, ਪੂਰੇ ਹਰ ਤਰ੍ਹਾਂ ਦੀ ਬਿਲਕੁਲ ਸਿਚੁਏਸ਼ਨ ਜੀ। ਦਾ ਸਾਹਮਣਾ ਕਰ ਸਕਦੇ ਆ। ਅਤੇ ਚੰਗਾ ਲੱਗਦਾ ਜੀ, ਯੂ ਸ਼ੁੱਡ ਬੀ ਲਾਈਕ ਦੈਟ। ਕਿਉਂਕਿ ਕਹਿੰਦੇ ਆ ਹਿੰਮਤੇ ਮਰਦ ਮਦਦ ਖੁਦਾ ਹੁਣੇ, ਪਤਾ ਨਹੀਂ ਮਰਦਾਂ ਲਈ ਹੈ ਕਿ ਸਾਰਿਆਂ ਲਈ ਹੈ ਐਜ਼ ਹਿਊਮਨ ਰੇਸ। ਸੋ ਦਿਸ ਇਜ਼ ਵਾਟ ਵੀ ਕੈਨ ਟਾਕ ਥੋੜਾ ਅਬਾਊਟ। ਜਿਹਾ ਇਹਨੂੰ ਕਰ ਦਿੰਦੇ ਹਾਂ ਆਪਾਂ, ਜਦੋਂ ਪ੍ਰਮਾਤਮਾ ਕਹਿ ਦਈਦਾ ਵਾ ਤੇ ਇਟਸ ਲਾਈਕ ਹਾਥੀ ਕੇ ਪਾँव में सबका पाँव, ਤੇ ਹਿੰਮਤੇ ਮਰਦਾ ਮਦਦ ਖੁਦਾ, ਮਤਲਬ ਹਾਂ, ਕਿ ਮਰਦਾਂ ਉਹ ਮੀਨਸ ਕਿ ਹੀ ਹਿਊਮਨ ਇਨਸਾਨ। ਰੇਸ ਦੀ ਗੱਲ ਹੋ ਰਹੀ ਇਨਸਾਨ, ਹੈ ਅੱਜ। ਹਾਂਜੀ। ਮਰਦਮਸ਼ੁਮਾਰੀ ਦੇ ਵਿੱਚ ਸਿਰਫ ਇਕੱਲੇ ਮਰਦ ਹੀ ਨਹੀਂ ਗਿਣੇ ਜਾਂਦੇ, ਉਹਦੇ ਵਿੱਚ ਜਨਾਨੀਆਂ ਤੇ ਬੱਚੇ ਵੀ ਹਾਂ, ਗਿਣੇ ਜਾਂਦੇ ਜਦੋਂ ਮਰਦਮਸ਼ੁਮਾਰੀ ਹੁੰਦੀ ਹੈ। ਸੋ ਮਰਦ ਬਿਲਕੁਲ ਤੁਹਾਡੀ ਇੱਥੇ ਆਪਾਂ ਕਰਾਂਗੇ ਵੀ ਜਿਹੜਾ ਵੀ ਕੋਈ ਵੀ ਲਿਵਿੰਗ ਬੀਇੰਗ ਆ, ਵੀ ਜਿਹੜਾ ਬਿਲਕੁਲ ਵੀ ਸਹੀ ਹਿੰਮਤ ਗੱਲ, ਕਰਦਾ ਆ ਉਹਨੂੰ ਆਪੇ ਖੁਦਾ ਦੀ ਮਦਦ ਕਰਦਾ ਹੈ। ਪੌਲ ਜੀ, ਬਿਲਕੁਲ। ਅੱਜ ਮਦਦ ਮਦਦ ਹੈ ਖੁਦਾ, ਖੁਦਾ ਹੈ ਮਦਦ। ਥੋੜੀ ਜੀ ਇੱਕ ਸੈਂਸਿਟਿਵ ਟੌਪਿਕ ਵੱਲ ਜਾਊਂਗਾ। ਇਟਸ ਵੈਰੀ ਕਲੋਜ਼ ਟੂ ਮਾਈ ਹਾਰਟ। ਅੱਛਾ, ਮੈਂ ਖਾਇਆ, ਹਾਂਜੀ, ਦੁੱਖ ਵਾਲੀ ਖਬਰ ਵੀ ਹੈ ਤੇ ਹੈਗੀ ਆ ਵੀ ਇੰਸ਼ੋਰੈਂਸ ਦੀ ਵੀ ਗੱਲਬਾਤ ਹੈ। ਮੈਂ ਹੋਰ ਵੀ 2 4 ਜਣਿਆਂ ਨਾਲ ਗੱਲ ਕੀਤੀ ਹੈ ਵੀ ਇਸ ਮੁੱਦੇ ਤੇ ਅਸੀਂ ਗੱਲ ਹੀ ਨਹੀਂ ਕਰਦੇ। ਅਸੀਂ ਵਿਮਨ ਹੈਲਥ ਨੂੰ, ਵਿਮਨ ਐਮਪਾਵਰਮੈਂਟ, ਵਿਮਨਸ ਡੇ, ਅਸੀਂ ਵਿਮਨ ਹੈਲਥ ਦੀ ਗੱਲ ਨਹੀਂ ਕਰਦੇ। ਅੱਛਾ। ਸਾਡੇ ਘਰਾਂ ਦੇ ਵਿੱਚ ਇੱਕ ਲੇਡੀ ਨੂੰ, ਇੱਕ ਫੀਮੇਲ ਨੂੰ ਬਚਪਨ ਤੋਂ ਸਿਖਾਇਆ ਜਾਂਦਾ, ਅੱਛਾ ਤੂੰ ਕੋਈ ਗੱਲ ਨਹੀਂ, ਤੈਨੂੰ ਖਿਡੌਣਾ, ਤੈਨੂੰ ਫਰੋਕ ਅਗਲੇ ਮਹੀਨੇ ਲੈ ਦਾਂਗੇ, ਐਤਕੀ ਵੀਰ ਨੂੰ ਲੈ ਲੈਂਦੇ। ਇਹ ਤਾਂ ਅਸੀਂ ਬਹੁਤ ਦੇਰ ਤੋਂ ਦੇਖਦੇ ਆ ਰਹੇ ਹਾਂ।
ਠੀਕ ਹੈ ਜੀ। ਹਾਂਜੀ ਉਹ ਜਿਹੜਾ ਜੀ ਉਹ ਤਿਆਗ ਦੀ ਮੂਰਤੀ, ਗੋਡੀਫਾਈਂਗ, ਜੀ ਇੱਕ ਅਸੀਂ ਉਸ ਕਲਚਰ ਤੋਂ ਅਸੀਂ ਆ ਰਹੇ ਹਾਂ ਜਿੱਥੇ ਕਿ ਵਿਮਨ ਨੂੰ, ਫੀਮੇਲਸ ਨੂੰ ਸੈਕਰੀਫਾਈਸਿਸ ਦੇ ਨਾਮ ਦੇ ਉੱਤੇ ਛੋਟੇ ਛੋਟੇ, ਚਾਹੇ ਉਹ ਆਪਣੀ ਫੇਵਰੇਟ ਪੈਨਸਲ ਸ਼ੇਅਰ ਕਰਨੀ ਕਿਉਂ ਨਾ ਹੋਵੇ, ਚਾਹੇ ਉਹ ਆਪਣਾ ਫੇਵਰੇਟ ਆਈਸਕ੍ਰੀਮ ਦਾ ਫਲੇਵਰ ਸ਼ੇਅਰ ਕਰਨਾ ਕਿਉਂ ਨਾ ਹੋਵੇ, ਜੀ ਵੈਰੀ ਸਮਾਲ ਥਿੰਗਸ, ਉਹਦੇ ਤੋਂ ਲੈ ਕੇ, ਜਾਂ ਉਹ ਗੁੜੀਆ ਉਹ ਕਹਿੰਦੀ ਕਿ ਮੈਂ ਅੱਜ ਮੰਮਾ ਦੇ ਨਾਲ ਸੌਣਾ ਆ, ਬਟ ਸ਼ੀ ਹੈਜ਼ ਟੂ ਸੈਕਰੀਫਾਈਸ ਦੈਟ ਇਮੋਸ਼ਨ ਕਿਉਂਕਿ ਕਿਸੇ ਹੋਰ ਨੇ ਸੌਣਾ ਆ, ਬੇਸਿਕਲੀ, ਰਾਈਟ, ਵੀਰ ਨੇ ਆਣਾ ਆ ਨਾਲ, ਜਾਂ ਚਲ ਅੱਜ ਵੀਰ ਨੂੰ ਕਹਿਣਾ। ਇੰਨੀ ਤਰੱਕੀ ਕਰ ਗਏ ਆ ਕਿ ਜੀ ਫਿਰ ਇਹਦੇ ਬਾਵਜੂਦ ਵੀ ਆਹ ਚੀਜ਼ਾਂ ਸਾਨੂੰ ਅੱਜ ਵੀ ਡਿਸਕਸ ਕਰਨੀਆਂ ਪੈ ਰਹੀਆਂ। ਇੰਨੇ ਬਿਲਕੁਲ ਸਾਲਾਂ ਜੀ, ਬਾਅਦ ਅਸੀਂ ਅੱਜ ਵੀ ਵੂਮਨ ਇਕੁਐਲਿਟੀ ਦੀ ਗੱਲ ਕਰਦੇ ਹਾਂ ਕਿ ਹੋਣੀ ਨਹੀਂ ਚਾਹੀਦੀ ਗੱਲ ਇਹ। ਇਟ ਸ਼ੁੱਡ ਬੀ ਨਾਟ, ਬਿਲਕੁਲ ਵੀ ਨਹੀਂ। ਸ਼ੁੱਡ ਨਾਟ ਬੀ ਟਾਕਿੰਗ ਕਿ ਜੀ ਕੰਸੀਡਰ ਵੂਮਨ ਐਜ਼ ਇਕੁਅਲ। ਇਹ ਗੱਲ ਜਿਹੜੀ ਆ ਅੱਜ ਤੋਂ 10 ਦਹਾਕੇ ਪਹਿਲਾਂ ਮੁੱਕ ਜਾਣੀ ਚਾਹੀਦੀ ਸੀਗੀ, ਪਰ ਹਲੇ ਵੀ ਤੁਰੀ ਬਿਲਕੁਲ ਜੀ, ਜਾਂਦੀ ਹੈ ਕਿਉਂਕਿ ਹਲੇ ਵੀ ਕਿਤੇ ਨਾ ਕਿਤੇ ਇਨਇਕੁਐਲਿਟੀ ਜਿਹੜੀ ਹੈ ਦਿਖਦੀ ਹੈ ਲੋਕਾਂ ਨੂੰ। ਤੁਸੀਂ ਪੌਲ ਇਹ ਜੀ, ਤਾਂ ਚਲੋ ਘਰਾਂ ਦੀ ਗੱਲ ਤਾਂ ਅੱਡ ਗੱਲ ਆ ਸਰਬਜੀਤ ਜੀ, ਜੀ ਤੁਸੀਂ ਐਮਪਲੋਇਮੈਂਟ ਦੇਖ ਲਓ, ਕਈ ਜਗ੍ਹਾ ਤੇ ਵੂਮਨ ਜਿਹੜੀਆਂ ਨੇ ਉਹਨਾਂ ਨੂੰ ਘੱਟ ਪੈਸੇ ਦਿੱਤੇ ਜਾਂਦੇ ਆ ਕੰਪੇਅਰ ਟੂ देयर ਮੇਲ ਕਾਊਂਟਰਪਾਰਟਸ ਇਨ ਦ ਸੇਮ ਪੋਜੀਸ਼ਨ। but I am very proud that I am into two industries. I represent real estate and insurance. My commission, my bonus, my overrides, my first year commissions is not based on whether I am a male or a female. ਹੋਰੀ ਬੋਲੋ, CRA ਸੁਣ ਰਿਹਾ ਤੇ ਪੰਗਾ ਪਾਇਆ। ਕੋਈ ਗੱਲ ਨਹੀਂ, CRA ਨੂੰ ਸੁਣ ਲੈਣ ਦੋ, and I am super proud that these two industries have kept equal fair compensation for men and women. ਜੀ, ਉਹ ਰੀਅਲ ਸਟੇਟ ਦਾ ਕਰਕੇ ਰੀਅਲ ਸਟੇਟ ਵੀ ਤੇ ਲਾਈਫ ਇੰਸ਼ੋਰੈਂਸ ਵੀ, ਸਾਨੂੰ ਕਦੀ ਇਹ ਨਹੀਂ ਕਿਹਾ ਗਿਆ ਵੀ ਤੁਸੀਂ ਵੀਮਨ ਹੋ ਤਾਂ ਤੁਹਾਨੂੰ ਅਸੀਂ ਇਸ ਕਰਕੇ ਬੋਨਸ ਘੱਟ ਦੇਵਾਂਗੇ ਜਾਂ ਤੁਹਾਨੂੰ ਅਸੀਂ ਫਸਟ ਈਅਰ ਕਮਿਸ਼ਨ ਘੱਟ ਦੇਵਾਂਗੇ। We get everything. ਜੀ ਜੀ ਬਿਲਕੁਲ। So equivalent to our male counterparts. ਜਿਹੜੀ ਮੈਂ ਗੱਲ ਕਰ ਰਹੀ ਕਿ ਲੇਡੀਜ਼ ਨੂੰ, ਫੀਮੇਲਸ ਨੂੰ ਨਾ ਗੋਡੀਫਾਈ ਬਹੁਤ ਕੀਤਾ ਗਿਆ, ਸੈਕਰੀਫਾਈਸ, ਗੋਡੀਫਾਈਡ, ਦੇਵੀ, ਤਿਆਗ ਦੀ ਦੇਵੀ, ਬਲੀਦਾਨ ਦੀ ਮੂਰਤੀ, ਐਸੇ ਕਰਕੇ ਬੇਸਿਕ ਇੱਕ ਨੇਚਰ ਉਹਦਾ ਬਣਾ ਦਿੱਤਾ ਗਿਆ, ਉਹਨੂੰ ਸੋਚਣ ਤੇ ਉਹ ਲਾਤਾ ਕਿ ਉਹਦੀ ਜਿਹੜੀ ਸੋਚ ਉਹ ਹੋ ਗਈ ਕਿ ਨਹੀਂ, ਆਈ ਹੈਵ ਟੂ ਸੈਕਰੀਫਾਈਸ। ਦੈਟਸ ਰਾਈਟ। ਉਹ ਜਿਹੜੇ ਸੈਕਰੀਫਾਈਸ ਕਰਦੀ ਕਰਦੀ ਉਹ ਛੋਟੀ ਜਿਹੀ ਬੱਚੀ ਜਿਹੜੀ ਹੈ, ਜਦੋਂ ਉਹ ਆਪਣੀ ਗ੍ਰਸਤੀ ਚ ਆਉਂਦੀ ਹੈ ਜਾਂ ਅੱਗੇ ਆਪਣੇ ਜੀਵਨ ਚ ਵੱਧਦੀ ਹੈ, ਉਹ ਇਹ ਸਾਰੇ ਸੈਕਰੀਫਾਈਸਿਸ ਕਰਨ ਲੱਗ ਪੈਂਦੀ ਹੈ। ਸਭ ਤੋਂ ਜ਼ਿਆਦਾ ਸਫਰ ਕਰਦੀ ਹੈ ਉਹਦੀ ਮੈਂਟਲ ਐਂਡ ਫਿਜ਼ੀਕਲ ਹੈਲਥ। ਇਹ ਤੁਸੀਂ ਬੜਾ ਕਿੰਨੇ ਤੁਸੀਂ ਕਿਸੇ ਕਹਾਣੀਆਂ, ਤੁਸੀਂ ਇਹਦਾ ਰੀਜ਼ਨ ਇਹ ਦੱਸ ਦਿੰਨੀ ਆ ਪੌਲ ਜੀ। I was like very emotionally upset about this for last couple of weeks. ਮੇਰੀਆਂ ਕੁਝ ਫਰੈਂਡਸ, ਕੁਝ ਮੇਰੇ ਜਾਣਕਾਰ, they are diagnosed with breast cancer, ovarian cancer or those sort of things, right? जी. And they don't have any insurance. Okay. Now the sad part is that husbands would blame. ਮੈਂ ਤੇ ਕਹਿੰਦਾ ਸੀ, ਇਹੋ ਹੀ ਕਹਿੰਦੀ ਰਹਿਣ ਦੋ। When you are making all the decisions, just when it was a time to make a decision that no, I love you, I need you. If you fall sick, my family is gonna fall apart. I need to have coverage for you. We forget that women, whether they are homemakers, whether they are stay-at-home moms, whether they are working, they are the foundations of a family. Men, children, they are the pillars and the roof and the ceiling and everything we can say. But the foundation is the lady of the house is the foundation of that family. ਬਿਲਕੁਲ ਜੀ, ਮੈਂ ਤਾਂ ਇਹ ਗੱਲ ਨੂੰ 100% ਮੰਨਦਾ and I am a big supporter. So goes with the foundation has to be strong. Point driven ਜੀ, ਬਿਲਕੁਲ ਤੁਹਾਡੀ ਗੱਲ ਸਮਝ ਆ ਗਈ ਹੈ।
ਇਹਨੂੰ I am ਆਪਾਂ like ਜੀ very ਬਿਲਕੁਲ ਸਹੀ very ਗੱਲ। very touched. I'm sorry, like ਅੱਜ ਦਾ ਥੋੜਾ ਜਿਹਾ ਇਮੋਸ਼ਨਲ ਹੈ ਮੇਰੇ ਵਾਸਤੇ ਬਹੁਤ ਇਹ ਟੌਪਿਕ, ਤੇ ਮੈਂ ਇਹਦੇ ਤੇ ਗੱਲ ਕਰਨਾ ਚਾਹ ਰਹੀ ਸੀ ਕਿ ਮੈਂ ਜਦੋਂ ਵੀ ਪੌਲਜੀ ਦੇ ਹੁਣ ਪ੍ਰੋਗਰਾਮ ਤੇ ਗਈ ਤੇ ਆਮ ਗੋਣਾ ਟਾਕ ਅਬਾਊਟ ਕਿ ਇਸ ਕਰਕੇ ਜਿਹੜੇ ਸੁਣ ਰਹੇ ਹੋ, ਟਰਸਟ ਮੀ, ਰੱਬ ਨਾ ਕਰੇ ਤੁਹਾਡੇ ਘਰ ਦੀਆਂ ਲੇਡੀਜ਼ ਦੇ ਉੱਤੇ ਕੋਈ ਇਹੋ ਜਿਹੀ ਪ੍ਰੋਬਲਮ ਆਵੇ, ਬਟ ਉਹ ਤੁਸੀਂ ਇੱਕ ਦਿਨ ਇਮੈਜਿਨ ਕਰੋ, ਉਹ 4 ਦਿਨ ਪੇਕੇ ਚਲੇ ਜਾਣ ਤੇ ਤੁਹਾਨੂੰ ਪਤਾ ਨਹੀਂ ਲੱਗਦਾ, ਤੁਹਾਡੇ ਕੁੱਕਰ ਪਤੀਲੇ ਇੱਧਰ ਦੇ ਉੱਧਰ ਹੋ ਜਾਂਦੇ ਆ। ਸੋ ਜਸਟ ਇਮੈਜਿਨ ਵੀ ਜੇ ਉਹੋ ਹੀ ਲੇਡੀ ਜਿਹੜੀ 6 ਮਹੀਨੇ ਵਾਸਤੇ ਬੈੱਡ ਤੇ ਪੈ ਗਈ, ਕੀ ਕਰੋਗੇ? So if you don't think about your spouse's health, at least think about your own house's needs. So please take care and please invest into your better half's health insurance. We have multiple plans. I speak about them. We have full coverages. We have unbundled coverages. We have solo coverages for cancer and cardiac. So talk to us or talk to your insurance advisor. Talk to anybody. Please talk to somebody that you trust. ਜੇ ਤੁਸੀਂ, ਮੈਂ ਕਦੀ ਵੀ ਅੱਜ ਤੱਕ ਪੌਲਜੀ ਵੀ ਗਵਾਹ ਨੇ ਵੀ ਇਹ ਨਹੀਂ ਕਿਹਾ ਕਿ ਤੁਸੀਂ ਸਿਰਫ ਮੇਰੇ ਕੋਲੋਂ ਬਿਜ਼ਨਸ ਲਓ, ਮੈਨੂੰ ਪਾਲਿਸੀਆਂ ਦਿਓ ਜਾਂ ਮੇਰੇ ਕੋਲੋਂ ਕਰਾਓ। ਪਿਕ ਅਪ ਦਾ ਫੋਨ, ਟਾਕ ਟੂ ਮੀ, ਕਰੋ ਮੇਰੇ ਨਾਲ ਗੱਲ, ਜਿਹਦੇ ਕੋਲੋਂ ਤੁਸੀਂ ਇੰਸ਼ੋਰੈਂਸ ਕਰਾਉਣੀ ਹੈ ਕਰਾਓ। ਆਈ ਵੁੱਡ ਬੀ ਵੈਰੀ ਹੈਪੀ ਕਿ ਤੁਸੀਂ ਮੇਰੇ ਕੋਲੋਂ ਕਰਾਓਗੇ, ਬਟ pick up that phone and talk to somebody that, hey, I want to get some critical illness insurance for my wife. Make that investment. Make that investment for yourself, for your family, and for your spouse. ਬਿਲਕੁਲ ਜੀ, ਬਹੁਤ ਵਧੀਆ ਗੱਲ ਕੀਤੀ ਤੁਸੀਂ। ਤੇ ਜਿਹੜੀ ਤੁਸੀਂ ਇੰਸ਼ੋਰੈਂਸ ਦੀ ਗੱਲ ਕਰਦੇ ਹੋ, ਉਹਨਾਂ ਵਾਸਤੇ ਜਿਹੜੀ ਮਿਨੀਮਮ ਪ੍ਰੋਡਕਟ ਕੋਈ ਬੰਦਾ ਲੈ ਸਕਦਾ ਆਪਣੇ ਸਪੋਜ਼ ਵਾਸਤੇ, ਕੰਸੀਡਰ ਕਰਦੇ ਹਾਂ ਅਸੀਂ ਕਿ ਬੰਦੇ ਬੜੇ ਟਾਈਟ ਹੈਗੇ, ਅੱਜ ਕੱਲ੍ਹ ਫਾਈਨੈਂਸਿਸ ਬੜੇ ਔਖੇ ਆ ਮੈਨੇਜ ਕਰਨੇ ਲੋਕਾਂ ਵਾਸਤੇ। ਵੀ ਗੈਟ ਇਟ, ਵੀ ਅੰਡਰਸਟੈਂਡ ਇਟ, ਕਿਉਂਕਿ ਅਸੀਂ ਵੀ ਉਹਨਾਂ ਵਾਂਗ ਹੀ ਹਾਂ। ਅਸੀਂ ਕੋਈ ਸੁਪਰ ਹਿਊਮਨ ਹੈ ਨਹੀਂ, ਨਹੀਂ ਸਾਡੇ ਬੈਂਕ ਅਕਾਊਂਟ ਅਨਲਿਮਿਟਿਡ ਹੈਗੇ ਆ। ਵੀ ਆਰ ਫੇਸਿੰਗ ਦ ਸੇਮ ਸਿਚੁਏਸ਼ਨ ਐਜ਼ ਐਨੀਵਨ ਆਊਟ ਇਨ ਦਾ ਵਰਲਡ। ਸੋ ਕਿਹੜੀ ਤੁਸੀਂ ਪ੍ਰੋਡਕਟ ਰਿਕਮੈਂਡ ਕਰਦੇ ਹੋ ਵੂਮਨ ਵਾਸਤੇ, ਉਹਨਾਂ ਨੂੰ ਲੈਣੀ ਚਾਹੀਦੀ ਹੈ? ਤੁਸੀਂ ਮੇਰੇ ਨਾਲ ਫੋਨ ਤੇ ਗੱਲ ਕਰਦੇ ਸੀ ਬ੍ਰੈਸਟ ਕੈਂਸਰ ਦੀ, ਜੀ ਪੌਲ ਜੀ, ਇਹਦੀ ਏਜ ਬਾਰੇ ਤੁਸੀਂ ਗੱਲ ਕਰੇ ਹੋ, ਤੁਸੀਂ ਕੀ ਦੱਸਣਾ ਚਾਹੋਗੇ? ਇੱਕ ਤੇ ਸਭ ਤੋਂ ਪਹਿਲਾਂ ਜਿਹੜਾ ਤੁਹਾਨੂੰ ਮੈਂ ਪੌਲ ਜੀ ਦੱਸੂਗੀ ਵੀ ਓਨਟਾਰੀਓ ਦੇ ਵਿੱਚ ਬ੍ਰੈਸਟ ਕੈਂਸਰ ਦੀ ਸਕਰੀਨਿੰਗ ਐਲੀਜੀਬਿਲਿਟੀ ਜਿਹੜੀ ਹੁੰਦੀ ਸੀ ਉਹ ਹਿਪ ਦੇ ਵੱਲੋਂ, ਉਹ 50 years of age ਹੁੰਦੀ ਸੀ। ਜੀ now it has been reduced to 40 years of age. ਮਤਲਬ ਇਹਨੂੰ the ਲੱਗਦਾ reason behind that ਕਿ 40 about 42 44 years ਦੀਆਂ ਜਿਹੜੀਆਂ ਲੇਡੀਜ਼ ਨੇ, it is hitting them ਤੇ ਉਹਨਾਂ ਨੂੰ ਪਤਾ ਨਹੀਂ ਲੱਗਦਾ। ਵਾਓ, ਵੈਰੀ ਸੈਡ ਜੀ, ਐਕਚੁਅਲੀ it is a sad scenario ਜੀ। ਸੋ ਜੇ ਮੈਂ ਤੁਹਾਨੂੰ ਇਹਦਾ ਛੋਟਾ ਜਿਹਾ ਇੱਕ ਦਵਾਂ ਕਿ ਇਲਸਟ੍ਰੇਸ਼ਨ ਜਿਹਨੂੰ ਅਸੀਂ ਕਹਿ ਦਿੰਦੇ, ਰਾਈਟ ਜੀ। ਸੋ ਗਿਵ ਮੀ ਅ ਸਪਲਿਟ ਸੈਕਿੰਡ ਜੀ, ਮੈਂ ਤੁਹਾਨੂੰ ਇਹਦੀ ਕੋਟ ਕੱਢ ਕੇ ਦਿੰਨੀ ਆ ਕਿ ਜੇ ਅਸੀਂ ਇੱਕ ਗੱਲ ਕਰੀਏ ਸਿਰਫ 30 years 35 years ਜੀ ਦੀ, ਰਾਈਟ। ਤੇ ਜਦ ਤੱਕ ਤੁਸੀਂ ਆਪਣੀ ਉਹ ਇਨਫੋਰਮੇਸ਼ਨ ਕਰਦੇ ਹੋ, ਅਸੀਂ ਕੁਇਕਲੀ ਇੱਕ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਚਾਹਾਂਗੇ ਕਿ ਬੀ ਪ੍ਰਾਊਡ ਕਿ ਜਿਹੜੀ ਇੱਕ ਰਿਪੋਰਟ ਔਰਕਿਨ ਕੈਨੇਡਾ ਨੇ ਰਿਲੀਜ਼ ਕੀਤੀ ਹੈ, ਔਰਕਿਨ ਇੱਕ ਪੈਸਟੀਸਾਈਡ ਕੰਪਨੀ ਹੈ, ਉਹਦੇ 'ਚ ਇਹਨਾਂ ਨੇ ਦੱਸਿਆ ਕਿ ਜਿਹੜਾ ਓਨਟਾਰੀਓ ਹੈ ਉਹ ਜਿਹੜੀਆਂ ਪੂਰੇ ਕੈਨੇਡਾ ਦੀਆਂ 25 ਕੰਟਰੀਜ਼ ਨੇ, ਉਹਨਾਂ ਦੇ ਵਿੱਚੋਂ 10 ਕੰਟਰੀਜ਼ ਨਹੀਂ, ਸਿਟੀਜ਼ ਨੇ, ਉਹਨਾਂ ਵਿੱਚੋਂ 10 ਸਿਟੀਜ਼ ਜਿਹੜੀਆਂ ਨੇ ਉਹ ਸਾਡੇ ਬਿਊਟੀਫੁਲ ਓਨਟਾਰੀਓ ਦੇ ਵਿੱਚ ਹੈਗੀਆਂ। ਬੈਡ ਬਗਸ ਜਿਹੜੇ ਆ ਉਹ ਸਾਡੇ ਬਿਊਟੀਫੁਲ ਅਮੇਜ਼ਿੰਗ ਓਨਟਾਰੀਓ ਦੇ ਵਿੱਚ ਹੈਗੇ ਆ। ਸੋ ਜਿਹੜੀਆਂ ਇਹ 10 ਕੰਟਰੀਆਂ ਨੇ ਉਹ ਹੈਗੀਆਂ ਜੀ ਟੋਰਾਂਟੋ, ਸਡਬਰੀ, ਆਸ਼ਵਾ, ਹੈਮਿਲਟਨ,
ਆਟਵਾ, ਉਸ ਤੋਂ ਅੱਗੇ ਚਲੇ ਜੀ ਲੰਡਨ, ਥਿਮਨਸ, ਵਿੰਡਸਰ, ਨਾਰਥ ਯਾਰਕ ਤੇ ਇਟੋਬੀਕੋ, ਮਿਸਿਸਾਗਾ, ਨਾਇਗਰਾ ਫਾਲਸ। ਇਹ ਬੀ ਪ੍ਰਾਊਡ ਕਿ ਇਹ ਜਿਹੜੇ ਜਾਨਵਰ ਹੈਗੇ ਆ ਜਿਹਨੂੰ ਬੈਡ ਬਗਸ ਕਹਿੰਦੇ ਆ, ਇਹ 10 ਸਿਟੀਆਂ 25 ਦੇ ਵਿੱਚੋਂ ਸਾਡੀਆਂ ਨੇ। ਵੀ ਆਰ ਨੀਅਰਲੀ ਹਿਟਿੰਗ close to 45% of the cities with bed bug infestation। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਤੁਸੀਂ ਹੋਟਲ ਰੂਮ ਜਾਂਦੇ ਹੋ, ਆਪਣੇ ਆਪ ਨੂੰ ਚੰਗੀ ਤਰ੍ਹਾਂ ਚੈੱਕ ਕਰ ਲਓ। ਉਹਨਾਂ ਨੇ ਇੱਕ ਨਕਸ਼ਾ ਵੀ ਸ਼ੇਅਰ ਕੀਤਾ ਕਿ ਇਹ ਬੈਡ ਬਗ ਜਿਹੜੇ ਹੈਗੇ ਆ ਕਿਹੜੇ ਕਿਹੜੇ ਥਾਵਾਂ 'ਤੇ ਪਾਏ ਜਾਂਦੇ ਆ। ਉਹ ਅਸੀਂ ਨਕਸ਼ਾ ਤੁਹਾਡੇ ਸਾਹਮਣੇ ਸਕਰੀਨ 'ਤੇ ਤੁਹਾਡੇ ਲਈ ਲਾ ਦਿੱਤਾ। ਸੋ ਉਮੀਦ ਹੈ ਕਿ ਤੁਸੀਂ ਇਹਨੂੰ ਦੇਖ ਸਕੋਗੇ। ਜੇ ਤੁਸੀਂ ਸਾਡਾ ਪ੍ਰੋਗਰਾਮ ਦੇਖ ਰਹੇ ਹੋ YouTube ਦੇ ਉੱਤੇ, you can pause the video and check it out। ਸੋ ਕਹਿੰਦੇ ਕਿ ਤੁਸੀਂ ਬੜਾ ਧਿਆਨ ਰੱਖੋ ਜਦੋਂ ਤੁਸੀਂ ਬੱਸਾਂ ਦੇ ਵਿੱਚ ਸਫ਼ਰ ਕਰਦੇ ਹੋ, ਹੋਟਲ ਦੇ ਵਿੱਚ ਰਹਿੰਦੇ ਹੋ, ਤੇ ਇਹਨਾਂ ਦੇ ਜਿਹੜੇ ਆ ਤੁਸੀਂ ਨਿਸ਼ਾਨਦੇਹੀ ਕਰੋ ਕਿ ਬੜਾ ਇੰਪੋਰਟੈਂਟ ਹੈ ਕਿ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਦੇਖ ਸਕਦੇ ਹੋ। ਸਰਬਜੀਤ ਜੀ, 25 ਦੇ ਵਿੱਚੋਂ 10 ਸਿਟੀਜ਼ ਜਿਹੜੀਆਂ ਨੇ ਆਪਣੀਆਂ ਨੇ ਓਨਟਾਰੀਓ ਦੇ ਵਿੱਚ ਬੈਡ ਬਗਸ ਇਨਫੈਸਟੇਸ਼ਨ ਦੇ ਵਿੱਚ। ਤੇ ਉਹਨਾਂ ਨੇ ਬੜੀ ਸੋਹਣੀ ਜਿਹੀ ਗੱਲ ਦਿੱਤੀ ਹੈ ਜਿਹੜੀ ਕਿ ਸ਼ਾਇਦ ਸਾਨੂੰ ਵੀ ਨਹੀਂ ਸੀ ਪਤਾ ਕਿ ਜਿਹੜੀ ਤੁਹਾਡੀ ਨੈਕਸਟ ਪਾਰਟੀ ਹੈ ਤੁਹਾਡੇ ਘਰ ਦੇ ਵਿੱਚ, ਉਹਦੇ ਵਾਸਤੇ ਤੁਸੀਂ ਜਿਹੜੇ ਗੈਸਟਸ ਹੈਗੇ ਆ ਉਹਨਾਂ ਦੀ ਬਿਲੋਂਗਿੰਗਸ ਨੂੰ ਇੱਕ ਡੈਜ਼ਿਗਨੇਟਿਡ ਏਰੀਆ ਦੇ ਵਿੱਚ ਸਟੋਰ ਕਰਨ ਦਾ ਪ੍ਰੋਵੀਜ਼ਨ ਰੱਖਿਆ ਕਰੋ। ਲੋਕੀ ਜੈਕਟਾਂ ਸ਼ੈਕਟਾਂ ਲਾਉਂਦੇ ਆ ਨਾ ਆਪਣੀਆਂ, ਤੇ ਇੱਕ ਪਾਸੇ ਲਵਾ ਦਿਓ ਤਾਂ ਕਿ ਬਾਕੀ ਘਰ ਦੇ ਵਿੱਚ ਨਾ ਜਾਣ, ਤੇ ਜਦੋਂ ਚਲੇ ਜਾਣ ਤੇ ਆਪਣੇ ਪੈਸਟੀਸਾਈਡ ਲੈ ਕੇ ਉੱਥੇ ਪੈ ਜਾਓ ਟੁੱਟ ਕੇ ਉਹਨਾਂ ਨੂੰ ਕਿ ਭਾਈ ਇਹ ਜਾਣੇ ਆ। ਕਿਉਂਕਿ ਇਹ ਜਿਹੜੇ ਬੈਡ ਬਗਸ ਹੈਗੇ ਬੜੇ ਰੈਜ਼ੀਲੀਐਂਟ ਹੈਗੇ ਆ, ਇਹ ਮਰਦੇ ਨਹੀਂ। ਤੇ ਇੱਕ ਵਾਰੀ ਘਰ 'ਚ ਬੜੇ ਤੇ ਮੁੜ ਕੇ ਤੁਹਾਡਾ ਇਹਨਾਂ ਨੇ $800-900 ਤੁਹਾਡਾ ਇਹਨਾਂ ਨੇ ਹਵਾ ਲਵਾ ਦੇਣਾ। ਸੋ ਬੀ ਕੇਅਰਫੁਲ। ਹਾਂਜੀ, ਸੋ ਅਸੀਂ ਕਿਹਾ ਤਾਂ ਟਾਈਮ ਥੋੜਾ ਫਿਲ ਕਰ ਲਈ ਜਦ ਤੱਕ ਤੁਸੀਂ ਤਿਆਰ ਹੁੰਦੇ ਹੋ। ਜੀ ਪੌਲ ਜੀ, ਜੇ ਮੈਂ 18 ਈਅਰ 올ਡ ਫੀਮੇਲ ਦੀ ਗੱਲ ਕਰਾਂ, ਜਿਹਨੂੰ ਅਸੀਂ ਸਿਰਫ ਕਹਿੰਦੇ ਆ ਕਿ ਦੋਨਾਂ ਚੋਂ ਇੱਕ ਚੀਜ਼ ਜਾਂ ਕੈਂਸਰ ਜਾਂ ਕਾਰਡੀਅਕ ਨੂੰ ਪ੍ਰੋਟੈਕਟ ਕਰਨਾ ਹੋਵੇ, 1 ਲੱਖ ਦੀ ਪਾਲਿਸੀ। 18 ਸਾਲ 18 ਇਅਰਸ। ਅੱਛਾ ਤੇ 18 ਤੇ 1 ਲੱਖ ਦੀ ਪਾਲਿਸੀ ਜਿਹਦੇ ਵਿੱਚ ਅਸੀਂ ਰਿਟਰਨ ਆਫ ਪ੍ਰੀਮੀਅਮ ਔਨ ਡੈਥ ਵੀ ਲਾਉਂਦੇ ਆ ਕਿ ਜੇ ਕਲੇਮ ਨਹੀਂ ਲੈਂਦੀ ਇਹ ਬੱਚੀ ਕਦੀ ਵੀ ਜ਼ਿੰਦਗੀ 'ਚ, ਤੇ ਬਿਨਾਂ ਕਲੇਮ ਲਿਆ ਦੀ ਡੈਥ ਹੋ ਜਾਂਦੀ, ਤੇ ਜਿੰਨੇ ਵੀ ਇਹਦੇ ਪ੍ਰੀਮੀਅਮ ਆ ਉਹ ਸਾਰੇ ਵਾਪਸ ਆ ਜਾਣਗੇ। ਸਿਰਫ $40 ਮਹੀਨੇ ਦੀ ਹੈ। 1 ਲੱਖ ਦੀ। ਤੇ ਇਟ ਕੈਨ 1 ਲੱਖ ਦੀ ਜੇ ਕੋਈ ਬੰਦਾ ਇਦਾਂ ਸਿੱਕ ਹੋ ਜਾਏ, ਕਿਉਂਕਿ ਇਹ 2 ਮੇਜਰ ਇਲਨੈਸਸ ਜਿਹੜੀਆਂ ਨੇ ਉਹ ਅਟੈਕ ਕਰਦੀਆਂ ਨੇ ਸਾਨੂੰ ਫੀਮੇਲਸ ਨੂੰ। ਜੇ ਇਹੋ ਹੀ ਮੈਂ 40 ਈਅਰ ਦੀ 40 ਸਾਲ ਦੀ ਫੀਮੇਲ ਦੀ ਗੱਲ ਕਰਾਂ ਜੀ, ਤੇ ਤੁਸੀਂ ਮੈਨੂੰ ਥੋੜਾ ਜਿਹਾ ਆਈਡੀਆ ਦੇ ਸਕਦੇ ਹੋ ਕਿ ਸਾਡਾ ਕਾਸਟ ਕੀ ਹੋ ਜਾਏਗੀ? ਕੋਈ $80-90 $82 ਵਿਦ ਰਿਟਰਨ ਆਫ ਪ੍ਰੀਮੀਅਮ। ਦੇਖ ਲਓ ਸਾਡਾ ਹਿਸਾਬ ਤਾਂ। ਯੈਸ, ਯੂ ਆਰ ਐਨ ਇੰਟੈਲੀਜੈਂਟ ਮੈਨ, ਵਟ ਕੈਨ ਆਈ ਡੂ? ਦੇਖੋ, ਤੁੱਕਾ ਮਾਰ ਕੇ ਪੜ੍ਹੇ ਆ ਅਸੀਂ, ਤੇ ਤੁੱਕਾ ਮਾਰ ਕੇ ਗੱਲਾਂ ਕਰਦੇ ਆ, ਸਿੰਪਲ ਜੀ ਗੱਲ ਹੈ। ਸੋ ਇਟ ਹਾਊ ਡਿਫਿਕਲਟ, ਲਾਈਕ 82, ਜੇ ਅਸੀਂ ਇਸ ਨੂੰ ਕਵਰ ਘੱਟ ਕਰ ਸਕਦੇ ਹਾਂ, ਤੁਸੀਂ ਕਹਿ ਸਕਦੇ ਹੋ ਕਿ ਨਹੀਂ ਅਸੀਂ ਇਹਨੂੰ ਘੱਟ ਕਵਰੇਜ ਕਰਨੀ ਹੈ, ਜਸਟ ਲੈਟਸ ਸੇ ਕਿ ਅਗਲਾ ਕਹਿੰਦਾ ਵੀ ਮੈਂ ਸਿਰਫ 20 ਇਅਰਸ ਵਾਸਤੇ ਕਵਰੇਜ ਕਰਨੀ ਹੈ ਜੀ, ਰਾਈਟ, ਕਿ ਸ਼ੀ ਇਜ਼ 40 ਐਂਡ ਨਥਿੰਗ ਹੈਪਨਸ ਟਿਲ 60 ਜੀ, ਸੋ ਆਈ ਡੋਂਟ ਵਾਂਟ ਐਨੀ ਕਵਰੇਜ, that is $62 and this is peanuts basically। ਸੋ ਤੁਸੀਂ basically $2 a day। ਸੋ ਜਿੱਦਾਂ $2 a day, ਤੁਸੀਂ ਭਾਵੇਂ ਕਿਸੇ ਮਰਜ਼ੀ ਇੰਸ਼ੋਰੈਂਸ ਐਡਵਾਈਜ਼ਰ ਨਾਲ ਗੱਲ ਕਰੋ, ਪਰ ਕਰੋ ਜ਼ਰੂਰ। ਪ੍ਰੋਟੈਕਟ ਯੂਅਰ ਬੈਟਰ ਹਾਫਸ। ਬੈਟਰ ਹਾਫਸ ਕਿਆ ਕਰੋ, ਬੈਟਰ ਹਾਫਸ ਨਾ ਕਿਆ ਕਰੋ, ਪੰਗਾ ਪੈ ਜਾਂਦਾ। ਸੋ ਬੈਟਰ ਹਾਫਸ ਨੂੰ ਤੁਸੀਂ ਪ੍ਰੋਟੈਕਟ ਕਰਿਆ ਕਰੋ। ਉਹ ਕਹਿੰਦੇ ਆ ਨਾ Betty bought some better butter became bitter butter, so she bought some more better butter to make the bitter butter better। ਉਹ ਕੀ ਹੈ ਕਿ ਕਹਿੰਦਾ ਪ੍ਰੋਨੰਸੀਏਸ਼ਨ ਮੇਰੇ ਵਰਗਾ ਇਦਾਂ ਹੁੰਦਾ ਨਾ, ਉਹ ਕਹਿ ਦਿੰਦਾ ਯੂ ਆਰ ਮਾਈ ਬਿਟਰ ਹਾਫ। ਉਹ ਕਹਿਣਾ ਤਾਂ ਬੈਟਰ ਹੀ ਚਾਹੀਦੇ ਵਿਚਾਰੇ, ਪਰ ਉਹ ਅੱਖਰ ਇਦਾਂ ਨਿਕਲ ਜਾਂਦਾ ਕਿ ਯੂ ਆਰ ਮਾਈ ਬਿਟਰ ਹਾਫ। ਅਗਲੇ ਨੂੰ ਹੁਣ ਬਾਅਦ ਪਤਾ ਲੱਗਦਾ ਕਿ ਕਹਿ ਕੀ ਗਿਆ, ਤੇ ਉਹ ਤੱਕ ਡੈਮੇਜ ਹੋ ਚੁੱਕਾ ਹੁੰਦਾ। ਸੋ ਮੇਰੇ ਹਿਸਾਬ ਨਾਲ ਡੈਮੇਜ ਕੰਟਰੋਲ
ਪਰਿਵਾਰ ਦੇ ਵਿੱਚ ਤੁਸੀਂ ਮਤਲਬ ਤੁਹਾਡੇ ਪਰਿਵਾਰ 'ਚ ਲੇਡੀਜ਼ ਤਾਂ ਹੈਗੀਆਂ, ਜੇ ਵਿਆਹੇ ਹੋ ਜਾਂ ਨਹੀਂ ਵਿਆਹੇ, ਤੁਹਾਡੀਆਂ ਭੈਣਾਂ ਨੇ, ਤੁਹਾਡੀਆਂ ਮਾਤਾਵਾਂ ਨੇ, ਠੀਕ ਹੈ। ਜੇ ਤੁਸੀਂ ਵੈਲੈਂਟਾਈਨਸ ਡੇ ਆ ਰਿਹਾ, ਹੈਪੀ ਵੈਲੈਂਟਾਈਨਸ ਡੇ ਦੀ ਬਜਾਏ ਤੁਸੀਂ ਇੱਕ ਪੋਲਿਸੀ ਚੱਕ ਨਾਲ ਫੜਾ ਦਿਓ ਕਿ ਮੰਮੀ 1 ਸਾਲ ਦੀ ਮੈਂ ਕਰਾ ਦਿੱਤੀ ਹੈ, ਅੱਗੇ ਤੋਂ ਤੁਸੀਂ ਇਹਨੂੰ ਟੇਕ ਕੇਅਰ ਕਰ ਲਿਓ, ਠੀਕ ਹੈ। ਕੀ ਨੁਕਸਾਨ ਹੈ ਜੀ। ਉਹ ਰੀਅਲ ਹੈਪੀ ਵੈਲੈਂਟਾਈਨਸ ਡੇ ਹੈਗਾ। ਬਾਕੀ ਜਿਹੜੇ ਜਵਾਨ ਕਪਲਸ ਹੈਗੇ ਆ ਜਿਨ੍ਹਾਂ ਦਾ ਵੈਲੈਂਟਾਈਨ ਡੇ ਹੁੰਦਾ, ਮੈਂ ਕਹਿੰਦਾ ਸੋਨੇ ਦੀ ਮੁੰਦਰੀ, ਡਾਇਮੰਡ ਦੀ ਮੁੰਦਰੀ ਨਾਲੋਂ ਇਹ ਜ਼ਿਆਦਾ ਮਹਿੰਗੀ ਚੀਜ਼ ਆ, ਕਿਉਂਕਿ ਇਟ ਹੈਜ਼ ਅਟੈਚਮੈਂਟ ਟੂ ਯੂਰ ਹੈਲਥ ਵਿਚ ਇਜ਼ ਇੰਪੋਰਟੈਂਟ। ਸੋ ਤੁਸੀਂ ਇੱਕ ਤੇ ਆਪਣੇ ਸਪਾਊਸ ਨੂੰ ਜੀ, ਇੱਕ ਤੇ ਤੁਸੀਂ ਆਪਣੇ ਸਪਾਊਸ ਨੂੰ ਇਹ ਦੱਸ ਰਹੇ ਹੋ ਕਿ ਯੂ ਆਰ ਇੰਪੋਰਟੈਂਟ ਫॉर ਮੀ, ਹਾਂ, ਠੀਕ ਹੈ ਜੀ। ਐਂਡ ਦੂਸਰਾ ਤੁਸੀਂ ਆਪਣਾ ਫਾਈਨੈਂਸ਼ੀਅਲ ਜਿਹੜਾ ਫਿਊਚਰ ਹੈ ਉਹਨੂੰ ਵੀ ਸਿਕਿਉਰ ਕਰ ਰਹੇ ਹੋ। ਸੋ ਇਟਸ ਅ ਵਿਨ ਵਿਨ, both of you win. So it's not one party is not winning, it's both the parties they win. both the parties ਜਿਹੜਾ ਦੂਸਰਾ ਇਵੈਂਚੁਅਲਿਟੀ ਹੋਗੀ ਤਾਂ ਤੁਹਾਡੇ ਤੇ ਇੱਕਦਮ ਫਾਈਨੈਂਸ਼ੀਅਲ ਸਟ੍ਰੈਸ ਨਹੀਂ ਆਊਗਾ। ਅੱਜ ਕੱਲ੍ਹ ਵੈਸੇ ਲੋਕਾਂ ਤੇ ਇੰਨਾ ਜ਼ਿਆਦਾ ਫਾਈਨੈਂਸ਼ੀਅਲ ਸਟ੍ਰੈਸ ਹੈ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਮੇਰੀ ਥੋੜ੍ਹੀ ਦੇਰ ਪਹਿਲਾਂ ਹੀ ਗੱਲ ਹੋ ਕੇ ਹਟੀ ਹੈ। 7-10 ਦਾ ਮਕਾਨ ਲਿਆ ਸੀ, 655 ਦੀ ਮੌਰਗੇਜ ਆ, $5000 ਪੱਲਿਓਂ ਜਾ ਰਹੇ ਆ। 1 ਰੁਪਇਆ ਨਹੀਂ ਗਾ ਆਪਣੇ ਐਮਰਜੈਂਸੀ ਫੰਡ ਦੇ ਵਾਸਤੇ, 1 ਰੁਪਇਆ ਨਹੀਂ। ਇੰਸ਼ੋਰੈਂਸ ਤਾਂ ਦੂਰ ਦੀ ਗੱਲ ਆ। ਮਕਾਨ ਦੀਆਂ ਕੀਮਤਾਂ, ਉਹਨਾਂ ਦਾ ਗੁਆਂਢੀ ਨੇ ਮਕਾਨ 580 ਦਾ ਵੇਚਿਆ। ਮੈਨੂੰ ਕਹਿੰਦੇ ਭਾਈ ਅਗਲੇ ਸਾਲ ਵੱਧ ਜਾਣਗੇ। ਮੈਂ ਕਿਹਾ ਨਹੀਂ, ਤੇਰਾ ਮਕਾਨ ਸੈੱਲ ਕਰਨ ਦਾ ਫਾਇਦਾ ਕੋਈ ਨਹੀਂ, ਸਾਨੂੰ ਕਮਿਸ਼ਨ ਲੈਣੀ ਔਖੀ ਹੋ ਜਾਣੀ। ਪੌਣੇ 7 ਲੱਖ ਤੇ ਤੂੰ ਬੈਂਕ ਨੂੰ ਦੇਣਾ, ਤੇ ਚਲੋ ਇਨਸ਼ੋਰਡ ਮੋਰਗੇਜ ਹੈ, ਬੈਂਕ ਨਾਲ CMS ਵੀ ਪੇ ਕਰ ਦੂਗਾ ਡਿਫਰੈਂਸ। ਬਟ what I meant to say is it is not easy out there. So ਜਿੰਨੀ ਨਿੱਕੀ ਮੋਟੀ ਤੁਸੀਂ ਕਵਰੇਜ ਲੈ ਸਕਦੇ ਹੋ ਲੈ ਲਓ। ਮੈਂ ਦੇਖਿਆ ਕਿ ਇੱਕ ਨਾ ਮਿਲੀ ਸੈਕਿੰਡ ਦਾ ਵੀ 1 ਲੱਖਵਾਂ ਹਿੱਸਾ ਲੱਗਦਾ ਜਦੋਂ ਤੁਹਾਡੇ ਲਈ ਨਿਊਜ਼ ਬ੍ਰੇਕ ਹੁੰਦੀ ਹੈ ਕਿ ਮੈਨੂੰ ਕੈਂਸਰ ਹੋ ਗਿਆ। It's shocking. It is shocking, ਕਿਉਂਕਿ ਤੁਹਾਨੂੰ ਪਤਾ ਨਹੀਂ ਗਾ, ਤੁਸੀਂ ਆਪਣਾ ਖਾਣਾ ਪੀਣਾ ਖਾ ਰਹੇ ਹੋ। ਅੱਜ ਕੱਲ੍ਹ ਤਾਂ ਕੈਂਸਰ ਵੀ ਬੜਾ ਡਿਸੈਪਟਿਵ ਹੋ ਗਿਆ। ਇਹ ਇੰਨਾ ਜ਼ਿਆਦਾ ਸ਼ੋਅ ਵੀ ਨਹੀਂ ਕਰਦਾ, ਪਤਾ ਨਹੀਂ ਮੈਡੀਕੇਸ਼ਨ ਕਰਕੇ ਹੈ ਕਿ ਲੋਕਾਂ 'ਚ ਰੈਜ਼ਿਸਟੈਂਸ ਵਧੀ ਹੋਈ ਹੈ। ਪਹਿਲਾਂ ਕਹਿੰਦੇ ਬੜੀ ਜਲਦੀ ਦਿਖ ਜਾਂਦੇ, ਹੁਣ ਤਾਂ ਬਹੁਤ ਲੇਟ ਪਤਾ ਲੱਗਦਾ। 4th ਸਟੇਜ ਜਾ ਕੇ ਲੋਕਾਂ ਨੂੰ ਪਤਾ ਲੱਗਦਾ ਕਿ ਮੈਨੂੰ ਆਹ ਹੋਇਆ ਜੀ। ਕਿਉਂ? ਉਹਦਾ ਵੀ ਰੀਜ਼ਨ ਇਹ ਆ ਪੌਲ ਜੀ, ਹੁਣ ਸਾਡੇ ਬੀਇੰਗ ਅ ਵੂਮਨ ਆਈ ਵਿਲ ਟੈਲ ਯੂ ਕਿ ਛੋਟੀ ਮੋਟੀ ਦਰਦ ਹੁੰਦੀ ਹੈ ਨਾ, ਵੀ ਡੋਂਟ ਗਿਵ ਅ ਡੈਮ, ਦੈਟਸ ਓਕੇ, ਦੇਖੀ ਜਾਏ, ਕੋਈ ਗੱਲ ਨਹੀਂ, ਚੱਲ ਉੱਠ, ਰੋਟੀ ਬਣਾ ਲਾ, ਬੱਚੇ ਦੇਖ ਲਾ, ਇਹ ਕਰ ਲਾ, ਉਹ ਕਰ ਲਾ, ਇੱਥੇ ਜਾਣਾ ਉੱਥੇ ਜਾਣਾ, ਭੱਜ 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 ਭੱਜ। We do that. We ignore. That's right. Why we ignore? Because that's how we have been, the right word here is not trained. We have been groomed that way. Directly or indirectly, we have been polished that way, that ignore your pain, ignore your needs, ignore your desires, focus what family needs. Yeah, ਬਿਲਕੁਲ ਸਹੀ ਗੱਲ ਹੈ। So that's how the upbringing has been, that's how the atmosphere has been. So the first thing we as women learn is to ignore ourselves. ਬਿਲਕੁਲ ਜੀ। ਸੋ ਜਦੋਂ ਬਿਲਕੁਲ ਬੱਸ ਹੋ ਜਾਂਦੀ ਹੈ, ਜਦੋਂ ਡਿੱਗ ਪੈਂਦੀ ਹੈ, ਉਦੋਂ ਕਹਿੰਦੇ ਚਲੋ ਚਲੋ ਚੱਕੋ ਚੱਕੋ, ਹੁਣ ਹਸਪੀਟਲ ਲੈ ਕੇ ਚਲੋ। ਐਂਡ ਦੈਟਸ ਵਾਈ ਇਟਸ ਟੂ ਲੇਟ, ਜਿਹੜੇ ਇਟਸ ਟੂ ਲੇਟ। ਬਿਲਕੁਲ ਸਹੀ ਗੱਲ ਹੈ। ਤੁਹਾਡਾ ਪੁਆਇੰਟ ਜਿਹੜਾ ਦੂਸਰਾ ਜਿਹੜਾ ਕਲੀਅਰ ਰੱਖਣਾ, ਕਨਵੇ ਕਰ ਦਿੱਤਾ ਕਿ ਭਾਈ ਇਹ ਚੀਜ਼ਾਂ ਨੂੰ ਇੰਪੋਰਟੈਂਸ ਦਿਆ ਕਰੋ। This is important. This is really, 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 really important. It's very important. ਇਹ ਚੀਜ਼ਾਂ ਨੂੰ ਰੋਜ਼ ਹੀ ਦੇਖਦੇ ਹੋ, so you go through these scenarios on every single day. ਜੀ ਜੀ ਪਾਲ ਜੀ। And second topic which if I am able to come tomorrow and I will like to discuss, ਅੱਜ ਮੈਂ ਇੱਥੇ ਛੱਡ ਕੇ ਤਾਂ ਜਾ ਰਹੀ ਹਾਂ ਕਿ ਜੇ ਕੋਈ ਸੁਣ ਰਿਹਾ ਵਾ ਉਹਦੇ ਕੁਐਸਚਨਸ ਹੋਣ ਤੇ ਕੱਲ ਨੂੰ ਜ਼ਰੂਰ ਲੈ ਕੇ ਆਇਓ। ਜੇ ਮੈਂ ਕੱਲ ਨਾ ਆ ਸਕੀ ਤੇ ਆਈ ਵਿਲ ਪਰਸੋਂ ਆ ਕੇ ਆਈ ਵਿਲ ਆਨਸਰ ਕਿ ਆਪਣੇ ਬਜ਼ੁਰਗਾਂ ਦੀ ਫਾਈਨਲ ਐਕਸਪੈਂਸਿਸ ਇੰਸ਼ੋਰੈਂਸ ਜ਼ਰੂਰ ਕਰਾਓ। ਇਹ ਜਿਹੜੀ ਮੈਂਟੈਲਿਟੀ ਹੈਗੀ ਆ ਨਾ, ਲੈ ਮੈਂ ਆਪਣੀ ਮਾਂ ਦੇ ਪੈਸੇ ਵੱਟਣੇ ਆ, ਮੈਂ ਆਪਣੇ ਬਾਪੂ ਦੇ ਪੈਸੇ ਵੱਟਣੇ ਆ, ਨੋ, ਇਟਸ ਨਾਟ ਪੈਸੇ ਵੱਟਣੇ।
ਮਾਂ ਪਿਓ ਨੇ ਬਹੁਤ ਜ਼ਮੀਨ ਜਾਇਦਾਦ ਸਭ ਕੁਝ ਪਿੱਛੇ ਤੁਹਾਡੇ ਵਾਸਤੇ ਛੱਡਿਆ ਹੋਏਗਾ, ਟੋਟਲੀ ਅਗਰੀ, ਇਸ ਗੱਲ ਤੋਂ ਅਸੀਂ ਨਾ ਨਹੀਂ ਕਰਦੇ, ਪਰ ਉਹ ਜ਼ਮੀਨ ਜਾਇਦਾਦ ਇੰਡੀਆ ਪਿਆ ਆ, ਇੱਥੇ ਤੁਸੀਂ ਫਾਈਨਲ ਐਕਸਪੈਂਸਿਸ ਕਰੋਗੇ, ਸਭ ਕੁਝ ਕਰੋਗੇ, ਇੰਡੀਆ ਅਸਥੀਆਂ ਲੈ ਕੇ ਜਾਓਗੇ, ਉਹ 30-40 ਹਜ਼ਾਰ ਉੱਥੇ ਜਿਹੜਾ ਤੁਹਾਡਾ ਖਰਚਾ ਹੋਣਾ ਆ ਉਹ ਤੁਹਾਨੂੰ ਕਿਸ ਹਾਂਜੀ ਤਰ੍ਹਾਂ ਮਿਲੇਗਾ। ਉੱਥੇ ਜਾ ਕੇ ਤੁਸੀਂ ਜ਼ਮੀਨ ਡਿਸਪੋਜ਼ ਆਫ ਕਰੋਗੇ, ਕੁਝ ਵੀ ਡਿਸਪੋਜ਼ ਆਫ ਕਰੋਗੇ, ਉਹ ਜਦੋਂ ਤੱਕ ਇੱਕ ਪੇਰੈਂਟ ਜਿਉਂਦਾ ਹੈ ਦੂਸਰੇ ਪੇਰੈਂਟ ਨੇ ਕਰਨ ਨਹੀਂ ਦੇਣੀ। ਦੈਟਸ ਰਾਈਟ ਜੀ, ਤਾਂ ਬਿਲਕੁਲ ਫਿਰ ਤੁਸੀਂ ਸਹੀ ਗੱਲ। ਦੂਸਰੇ ਪੇਰੈਂਟ ਦਾ ਇੰਤਜ਼ਾਰ ਕਰੋ, which is very wrong, ethically wrong, morally wrong. ਯਾ ਵੀ ਗੈਟ ਇਟ ਜੀ, ਬਿਲਕੁਲ ਸਹੀ ਗੱਲ ਹੈ। ਤੁਸੀਂ ਜਿਹੜੀ ਹੈ ਯੂਅਰ ਕਹਿੰਦੇ ਆ ਬੈਂਗ ਔਨ ਉਹ ਟਾਪਿਕ ਦੇ ਉੱਤੇ, ਐਂਡ ਦਿਸ ਇਜ਼ ਵਾਟ ਪੀਪਲ ਸ਼ੁੱਡ ਬੀ ਥਿੰਕਿੰਗ ਅਬਾਊਟ। ਇੰਸ਼ੋਰੈਂਸ ਜਿਹੜੀ ਹੈ, ਜਿਹੜੇ ਬੰਦੇ ਕਹਿੰਦੇ ਯਾਰ ਮੈਂ ਕੀ ਕਰਨੀ ਲੈ ਕੇ ਇੰਸ਼ੋਰੈਂਸ, ਮੇਰੇ 'ਤੇ ਕਿਹੜਾ ਲਾਇਬਿਲਿਟੀ ਹੈ, ਬੱਚੇ ਅਕਸਰ ਹੀ ਕਹਿ ਦਿੰਦੇ ਕਿ ਮੈਨੂੰ ਨਹੀਂ ਚਾਹੀਦੀ, ਆਈ ਡੋਂਟ ਨੀਡ ਐਨੀ ਇੰਸ਼ੋਰੈਂਸ। ਪਰ ਮੁੱਦਾ ਇਹ ਹੈ ਕਿ ਇੰਸ਼ੋਰੈਂਸ ਜਿਹੜੀ ਹੈ ਇਟ ਸ਼ੁੱਡ ਨੋਟ ਬੀ ਅ ਚੋਇਸ, ਇਟ ਸ਼ੁੱਡ ਬੀ ਮੈਂਡੇਟਰੀ ਐਟ ਸਮ ਪੁਆਇੰਟ ਇਨ ਟਾਈਮ। ਅਸੀਂ ਤਾਂ ਹਮੇਸ਼ਾ ਇਹਨੂੰ ਐਡਵੋਕੇਟ ਕਰਦੇ ਹਾਂ, ਜੇ ਤੁਸੀਂ ਕਾਰ ਚੱਕਣ ਤੋਂ ਪਹਿਲਾਂ ਇੰਸ਼ੋਰੈਂਸ ਲੈਂਦੇ ਹੋ ਤੇ ਬੱਚਾ ਚੱਕਣ ਤੋਂ ਪਹਿਲਾਂ ਇੰਸ਼ੋਰੈਂਸ ਕਿਉਂ ਨਹੀਂ ਲੈਂਦੇ? ਜੇ ਤੁਹਾਨੂੰ ਪਤਾ ਹੈ ਕਿ ਆਊਟਸਾਈਡ ਰਿਸਕ, ਅੱਜ ਤਾਂ ਪ੍ਰੋਬੇਬਿਲਿਟੀਜ਼ ਅਵੇਲੇਬਲ ਨੇ, ਤੁਹਾਨੂੰ ਦੱਸ ਦਿੰਦੇ ਕਿ ਇੰਨੇ % ਇਹ ਕੇਸਿਸ ਲੱਭ ਰਹੇ ਆ। ਜੇ ਤੁਹਾਨੂੰ ਦਿਖਦਾ ਕਿ 20% ਬੰਦੇ ਫਲਾਣੀ ਡਿਜ਼ੀਜ਼ ਨਾਲ ਮਰ ਰਹੇ ਆ, ਤਾਂ ਇਜ਼ਨਟ ਇਟ ਰਾਈਟ ਟਾਈਮ ਟੂ ਕਵਰ ਦੈਟ ਡਿਜ਼ੀਜ਼? ਠੀਕ ਹੈ ਨਾ ਜੀ, ਉਹਦੇ ਵਾਸਤੇ ਕੋਈ ਰੌਕਟ ਸਾਇੰਸ ਤੇ ਹੈ ਨਹੀਂ। ਬਿਲਕੁਲ ਪੌਲ ਜੀ, ਲਾਈਕ ਜ਼ਿੰਦਗੀ 'ਚ ਕਿੰਨੇ ਹੀ ਐਸੇ ਮੋੜ ਆਉਂਦੇ ਨੇ ਜਿੱਥੇ ਤੁਸੀਂ ਇਹ ਜਿੱਥੇ ਤੁਸੀਂ ਇਹ ਐਨਾਲਾਈਜ਼ ਕਰ ਸਕਦੇ ਹੋ ਕਿ ਤੁਹਾਡੀ ਲਾਈਫ ਜਿਹੜੀ ਹੈ ਉਹ ਤੁਸੀਂ ਕਿੰਨੇ ਵੈਲਿਊਏਬਲ ਹੋ। ਜਿਸ ਤਰ੍ਹਾਂ ਹੀ ਅ ਚਾਈਲਡ ਇਜ਼ ਬੋਰਨ, ਉਸ ਚਾਈਲਡ ਦੀ ਜਿਹੜੀ ਇਮੋਸ਼ਨਲ ਵੈਲਿਊ ਹੈ ਪੇਰੈਂਟਸ ਵਾਸਤੇ ਇਮੈਂਸ ਹੁੰਦੀ ਹੈ। ਅਸੀਂ ਉਹਦੇ ਚਾਈਲਡ ਦੀ, ਚਲੋ ਤੁਸੀਂ ਕਹਿੰਦੇ ਅਸੀਂ ਨਹੀਂ ਕਰਾਣੀ ਦੈਟ ਇੰਸ਼ੋਰੈਂਸ, ਦੈਟਸ ਓਕੇ, ਨਾ ਕਰਾਓ, ਬਟ ਵੈਨ ਦੈਟ ਚਾਈਲਡ ਇਜ਼ ਗਰੋਨ ਅਪ ਐਂਡ ਨਾਓ ਹੀ ਇਜ਼ getting married, ਜੀ, ਟੇਕਿੰਗ ਵਾਊਸ, ਵੀ ਰਿਸਪੌਂਸਿਬਿਲਿਟੀਜ਼ ਲੈ ਰਿਹਾ ਨੇ, ਜਾਂ ਉਹ ਜਿਹੜੇ ਹੁਣ ਪੇਰੈਂਟਸ ਨੇ ਉਹ ਬਜ਼ੁਰਗ ਹੋ ਚੁੱਕੇ ਨੇ ਜੀ, ਜਿਹੜੇ ਇਹ ਦੇਖਦੇ ਨੇ ਕਿ ਚਲੋ ਹੁਣ ਸਾਡਾ ਬੱਚਾ, ਸਾਡੀ ਧੀ ਪੁੱਤ ਜਵਾਨ ਹੋ ਗਏ ਨੇ, ਹੁਣ ਇਹ ਸਾਡੀ ਟੇਕ ਕੇਅਰ ਕਰ ਲੈਣਗੇ ਤੇ ਅਸੀਂ ਰਿਲੈਕਸ ਹੋਈਏ, ਥੋੜਾ ਘਰ ਬੈਠ ਜਾਈਏ। What right. if something happens to that child when that child is like 44 years old and the father is 70 years old and he is still looking at कि मैं 15 ਸਾਲ ਸ਼ਾਇਦ ਹੋਰ ਜੀਣਾ ਹੈ। Yeah, ਉਸ ਬਿਲਕੁਲ ਸਹੀ ਗੱਲ ਹੈ। 44 year old ਦੀ ਫੈਮਿਲੀ ਹੈ, ਬੱਚੇ ਹੈ, what is going to happen to that person? ਬਿਲਕੁਲ ਸਹੀ ਗੱਲ ਹੈ ਜੀ। ਜਾਣ ਤੋਂ ਪਹਿਲਾਂ ਕੁਇਕਲੀ ਅਸੀਂ ਇੱਕ ਗੱਲ ਸਾਂਝੀ ਕੀਤੀ ਸੀਗੀ ਆਪਣੇ ਬ੍ਰੌਡਕਾਸਟ ਦੇ ਵਿੱਚ, ਜਿਹਦੇ ਵਿੱਚ ਕਿ ਅਸੀਂ ਇਹ ਸ਼ੇਅਰ ਕੀਤਾ ਸੀਗਾ ਕਿ ਮਕਾਨ ਬਾਏ ਕਰਨਾ ਤਾਂ ਕਿਹੜੇ ਤੁਹਾਨੂੰ ਗੱਲਾਂ ਦਾ ਧਿਆਨ ਰੱਖਣਾ ਪੈਣਾ। ਸੋ ਅਸੀਂ ਕੋਈ 20 ਕੁ ਪੁਆਇੰਟ ਉਹਦੇ 'ਚ ਲਿਸਟ ਕਰਕੇ ਇੱਕ ਟਿਕਟੋਕ ਵੀਡੀਓ ਬਣਾ ਕੇ ਅਸੀਂ ਪ੍ਰਮੋਟ ਕੀਤੇ, ਤੇ ਉਹਦੇ 'ਤੇ ਅਸੀਂ ਲਗਾਏ ਸੀਗੇ I'm signed into my Zoom meeting, so he's talking to me. I'm in my program. I will get back to you very soon, Robert. I just signed up, so I don't miss it. So, ਉਹ 25 ਜਿਹੜੇ ਪੁਆਇੰਟ ਸੀ, 20 ਪੁਆਇੰਟ ਲਗਾਏ ਉਹਨਾਂ 'ਚ ਸੀਗਾ ਕਿ ਚੈੱਕ ਫਾਈਨੈਂਸਿਸ ਫਸਟ, ਐਂਡ ਦੈਨ ਵੀ ਸੈਡ ਕਿ determine how much can I afford to pay on a monthly basis. ਫਿਰ factor any difficult time, like situations such as job loss hoya, disability hui, which you cover, sickness and income loss, we talked about them. And then we spoke about, am I able to carry mortgage for at least 3 months if some of these conditions happen to my life, isn't? So ਇਹ ਅਸੀਂ ਇਸ ਲਈ ਬਣਾਇਆ ਕਿ ਲੋਕੀ ਸਿਰਫ ਇਹ ਦੇਖਦੇ ਕਿ ਮੇਰੇ ਕੋਲ ਪੈਸੇ ਹੈਗੇ ਆ, ਉਹਨੂੰ ਚੱਕੀਏ ਤੇ ਫਟਾਫਟ ਸਿੱਟ ਦੀ ਉਹਦੇ 'ਚ ਮੌਰਗੇਜ ਉਹਦੇ 'ਚ ਕਿ ਮਕਾਨ ਲੈ ਲਈਏ, ਬਟ ਕੰਸੀਕੁਐਂਸ ਜਿਹੜੇ ਆ ਉਹਦੇ ਬਾਰੇ ਜ਼ਿਕਰ ਨਹੀਂ ਕੀਤਾ ਜਾਂਦਾ, ਉਹਦੇ ਬਾਰੇ ਸੋਚਦੇ ਵੀ ਨਹੀਂ ਗੇ ਕਿ ਯਾਰ ਇਹ ਚੀਜ਼ਾਂ ਸਾਨੂੰ ਦੇਖਣੀਆਂ ਚਾਹੀਦੀਆਂ ਕਿ ਨਹੀਂ ਦੇਖਣੀਆਂ ਚਾਹੀਦੀਆਂ। ਇਟ ਮੇਕਸ ਅ ਡਿਲੀਜੈਂਟ ਆਨਸਰ, ਅ ਡਿਲੀਜੈਂਟ ਸਿਨੈਰੀਓ। ਜੇ ਤੁਸੀਂ ਕਹਿੰਦੇ ਹੋ ਕਿ ਮੈਂ 3 ਮਹੀਨੇ ਲਈ ਮੌਰਗੇਜ ਕੈਰੀ ਕਰ ਸਕਦਾ, ਫੈਂਟਾਸਟਿਕ ਹੈ, ਗੋ ਗੈਟ ਇਟ। ਪਰ ਅਸੀਂ ਬਾਕੀ ਦੇ ਪੁਆਇੰਟ ਜਿਹੜੇ ਅਸੀਂ ਕੱਲ੍ਹ ਕਵਰ ਕਰਾਂਗੇ, ਸਾਨੂੰ ਅਰਲੀ ਬੰਦ ਕਰਨਾ ਪੈਣਾ ਪ੍ਰੋਗਰਾਮ, ਕਿਉਂਕਿ ਸਾਡੀ ਜਿਹੜੀ ਮੀਟਿੰਗ ਹੈ ਉਹ ਸ਼ੁਰੂ ਹੋ ਗਈ ਹੈ। ਸੋ ਆਈ ਵੁੱਡ ਲਾਈਕ ਟੂ ਟੇਕ ਲੀਵ ਫਰੋਮ ਯੂ। ਸਰਬਜੀਤ ਜੀ, ਥੈਂਕ ਯੂ ਵੈਰੀ ਮਚ ਫॉर ਬੀਇੰਗ ਹੇਅਰ ਟੁਡੇ। ਵਿਲ ਬੀ ਸੀਇੰਗ ਯੂ ਵੈਰੀ ਸੂਨ ਅਗੇਨ। ਕੱਲ੍ਹ ਪਰਸੋਂ ਜਦੋਂ ਆਉਣਾ ਹੈ, ਲੈਟ ਮੀ ਨੋ, ਸੋ ਆਈ ਕੈਨ ਐਡਵਾਈਜ਼ ਮਾਈ ਅਦਰ ਗੈਸਟ ਕਿ
ਸਾਡੇ ਚੀਫ ਗੈਸਟ ਆ ਰਹੇ ਆ, ਸੋ ਵੀ ਕੈਂਟ ਹੈਵ ਐਨੀਵਨ। ਜਾਣ ਤੋਂ ਪਹਿਲਾਂ ਅਸੀਂ ਠੀਕ ਹੈ ਜੀ। ਆਪਣੇ ਸਾਰੇ ਜਿਹੜੇ ਸਾਡੇ ਦਰਸ਼ਕ ਹੈਗੇ, ਜਿਹੜੇ ਜਿਨ੍ਹਾਂ ਦੇ ਪਰਿਵਾਰ 'ਚ ਕੋਈ ਮਾੜੀ ਘਟਨਾ ਹੋਈ ਹੈ, ਕਿਸੇ ਦੀ ਜਿਹੜੀ ਆ ਅਕਾਲ ਚਲਾਣਾ ਹੋ ਗਿਆ ਕਿਸੇ ਦਾ, ਪਰਮਾਤਮਾ ਦੀ ਮਰਜ਼ੀ ਅਨੁਸਾਰ, ਅਸੀਂ ਉਹਨਾਂ ਸਾਰਿਆਂ ਨੂੰ ਆਪਣੀਆਂ ਹਾਰਟ ਫੈਲਟ ਕੰਡੋਲੈਂਸਿਸ ਭੇਜਦੇ ਹਾਂ। ਅਰਦਾਸ ਕਰਾਂਗੇ ਕਿ ਜਿਹੜੀ ਰੂਹ ਚਲੀ ਗਈ ਹੈ, ਪਰਮਾਤਮਾ ਨੂੰ ਆਪਣੇ ਚਰਨੀ ਰੱਖੇ ਅਤੇ ਤੁਹਾਨੂੰ ਉੱਦਮ ਦੇਵੇ ਕਿ ਤੁਸੀਂ ਇੱਥੋਂ ਬਾਹਰ ਨਿਕਲ ਸਕੋ। ਆਗਿਆ ਲੈਣੀ ਚਾਹਾਂਗੇ ਜੀ। ਸਤਿ ਸ਼੍ਰੀ ਅਕਾਲ।